1974 1974 ਦੇ ਵਿੱਚ ਇੱਕ ਚਰਚ ਨੂੰ ਖਰੀਦ ਕੇ ਬਣਾਇਆ ਗਿਆ ਸੀ। ਉਸ ਤੋਂ ਬਾਅਦ ਉਸ ਵੇਲੇ ਰੈਡਿੰਗ ਦੀ ਸੰਗਤ ਬਹੁਤ ਘੱਟ ਹੁੰਦੀ ਸੀ। ਹੌਲੀ ਹੌਲੀ ਸੰਗਤ ਗਰੋ ਹੁੰਦੀ ਚਲੀ ਗਈ। ਇਸ ਗੁਰਦੁਆਰੇ ਦੇ ਪਿੱਛੇ ਇੱਕ ਘਰ ਹੋਰ ਨਾਲ ਲੈ ਕੇ ਇਸ ਨੂੰ ਵਧਾਇਆ ਗਿਆ। ਅਗਲੇ ਸਾਲ ਸਾਨੂੰ 50 ਸਾਲ ਇਸ ਸਾਈਡ ਦੇ ਉੱਤੇ ਹੋ ਜਾਣੇ ਨੇ। ਇਸ ਸਾਈਡ ਦੇ ਜਿੰਨੇ ਛੋਟੀ ਸੰਗਤ ਲਈ ਇਹਨੇ ਬੜਾ ਵਧੀਆ ਆਪਣਾ ਟਾਈਮ ਅਸੀਂ ਕੱਢਿਆ, ਪਰ ਜਿਉਂ-ਜਿਉਂ ਸੰਗਤ ਇਨਕਰੀਜ਼ ਹੁੰਦੀ ਗਈ ਸਾਨੂੰ ਵੱਡੀਆਂ ਪ੍ਰੋਬਲਮਾਂ ਆਉਂਦੀਆਂ ਨੇ, ਕਿਉਂਕਿ ਸਾਡੇ ਬਿਲਕੁਲ ਸਾਹਮਣੇ ਇੱਕ ਮਸਜਿਦ ਹੈ ਔਰ ਮਸਜਿਦ ਦੇ ਪਿੱਛੇ ਇੱਕ ਚਰਚ ਹੈ ਅਤੇ ਕਾਰ ਪਾਰਕਿੰਗ ਇੱਕ ਬਹੁਤ ਵੱਡੀ ਸਮੱਸਿਆ ਹੈ। ਕਾਰ ਪਾਰਕਿੰਗ ਦੇ ਨਾਲ ਜਿਹੜੀ ਪੰਜਾਬੀ ਕਲਾਸਾਂ ਚੱਲਦੀਆਂ ਨੇ ਉਹਦੀ ਵੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਪੇਰੈਂਟਸ ਪਾਰਕ ਨਹੀਂ ਕਰ ਸਕਦੇ। 2 ਘੰਟੇ ਤੋਂ ਵੱਧ ਤੁਸੀਂ ਰੋਡ 'ਤੇ ਪਾਰਕ ਨਹੀਂ ਕਰ ਸਕਦੇ ਹੋ। ਉਸ ਤੋਂ ਇਲਾਵਾ ਜਿਹੜੇ ਸਾਡੇ ਵੱਡੇ ਪ੍ਰੋਗਰਾਮ ਹੁੰਦੇ ਨੇ, ਬਾਬਾ ਨਾਨਕ ਬਰਥਡੇ ਹੈ, ਦੀਵਾਲੀ ਹੈ, ਵਿਸਾਖੀ ਹੈ, ਉਸ 'ਤੇ ਸੰਗਤ ਨੂੰ 2-2 ਘੰਟੇ 3-3 ਘੰਟੇ ਕਾਰ ਪਾਰਕ ਦੀ ਵੇਟ ਕਰਨੀ ਪੈਂਦੀ ਹੈ। ਅਤੇ ਹੁਣ ਸਾਡੇ ਕੋਲ ਇੱਕ ਬਹੁਤ ਵਧੀਆ ਓਪਰਚੁਨਿਟੀ ਸਾਨੂੰ ਮਿਲੀ ਹੈ। ਪਹਿਲਾਂ ਵੀ ਅਸੀਂ ਕੋਸ਼ਿਸ਼ ਕੀਤੀ ਹੈ ਨਵੀਂ ਜਗ੍ਹਾ ਲੈਣ ਦੀ, ਪਰ ਹਮੇਸ਼ਾ ਕਦੇ ਫੰਡਿੰਗ ਦੀ ਸ਼ਾਰਟਫਾਲ ਹੋ ਗਈ, ਕਦੇ ਜਗ੍ਹਾ ਜਿਹੜੀ ਸੀ ਉਹ ਰੈਡਿੰਗ ਤੋਂ ਬਹੁਤ ਦੂਰ ਮਿਲਦੀ ਸੀ। ਅਤੇ ਹੁਣ ਸਾਨੂੰ ਇੱਕ ਬਹੁਤ ਵਧੀਆ ਜਗ੍ਹਾ ਸਾਡੇ ਰੈਡਿੰਗ ਦੇ ਵਿੱਚ ਮਿਲੀ ਹੈ, ਜੋ ਕਿ ਬਣੀ ਬਣਾਈ ਬਿਲਡਿੰਗ ਤਕਰੀਬਨ 20,000 ਸਕੁਆਇਰ ਫਿਟ ਦੀ ਜਗ੍ਹਾ ਮਿਲੀ ਹੈ ਔਰ ਅਸੀਂ ਫੰਡਿੰਗ ਸਿਕਿਉਰ ਕਰ ਲਈ ਹੈ। ਫੰਡਿੰਗ ਬਾਰੇ ਹੋਰ ਜਾਣਕਾਰੀ ਹਰਨ ਸਿੰਘ ਦੇਣਗੇ। ਓਵਰ ਟੂ ਯੂ ਹਰਨ। ਸਾਧ ਸੰਗਤ ਜੀ, ਅਸੀਂ ਫਿਰ ਸਾਰਾ ਹੁਣ ਸਾਈਟ ਤਿਆਰ ਰੱਖਿਆ, ਅਸੀਂ ਲੱਭਿਆ ਸਾਈਟ, and now we've passed the planning permission with the council. We've sat with the banks, agreed a bank facility. We've got all the Sadh Sangat together here to try and come forward and support it. So we've raised 1.65 million. We're 350,000 short of our target. So we've got 3 weeks to complete. We've got into a preferred bidder stage. So we've beat off other developers, other places of worship came forward to try and obtain the site. But we stayed strong. We've got this far in the process, and now we're 350,000 short. The bank details will be on the screen. We're offering donations, interest-free loans. So anything that Sadh Sangat can come forward with and help us. The new site obviously has all the facilities that we can provide for our children, and we can talk a little bit more about that. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਜੀ ਆਪ ਸਭ ਨੂੰ ਇਹਨਾਂ ਨੇ ਦੱਸਿਆ ਹੈ ਕਿ ਸਾਡੇ ਕੋਲ ਹੁਣੇ ਇਸ ਵੇਲੇ ਜੋ ਗੁਰੂ ਘਰ ਹੈ, ਇਸ ਵੇਲੇ ਜਗ੍ਹਾ ਦੀ ਸ਼ਾਰਟੇਜ ਹੋਣ ਕਰਕੇ ਅਸੀਂ ਕਮਿਊਨਿਟੀ ਨੂੰ ਕੇਟਰ ਨਹੀਂ ਕਰ ਪਾ ਰਹੇ। ਇਹਦੇ 'ਚ ਸਪੈਸ਼ਲੀ ਸਾਡੇ ਫਿਊਚਰ ਜਨਰੇਸ਼ਨ ਲਈ ਫੋਕਸ ਕਰਦੇ ਅਗਰ ਸੋਚੀਏ ਤਾਂ ਇਹਦੇ 'ਚ ਸਾਡੇ ਸਿੱਖੀ ਕਲਾਸ, ਗੁਰਮਤ ਕਲਾਸ, ਸੰਥਿਆ ਕਲਾਸ, ਆਪਣੇ ਗੱਤਕਾ ਕਲਾਸ, ਇਹ ਸਭ ਚੀਜ਼ਾਂ ਕੇਟਰ ਕਰਨ ਲਈ ਸਾਨੂੰ ਇਹ ਨਵੀਂ ਸਾਈਟ ਬਹੁਤ ਜ਼ਰੂਰੀ ਹੈਗੀ ਹੈ। ਇਹ ਇੱਕ ਯੂਨੀਕ ਓਪਰਚੁਨਿਟੀ ਹੈਗੀ ਹੈ ਆਪਣੇ ਸਾਰੇ UK ਦੇ ਸਾਰੇ ਸਾਧ ਸੰਗਤ ਲਈ ਕਿ ਸਾਡਾ ਜਿਹੜਾ ਫਿਊਚਰ ਹੈਗਾ, ਸਾਡੇ ਬੱਚੇ ਜਿਹੜੇ ਹੈਗੇ ਨੇ, ਇਹਨਾਂ ਨੂੰ ਇੱਕ ਰਾਈਟ ਐਨਵਾਇਰਨਮੈਂਟ ਮਿਲੇ, ਰਾਈਟ ਐਟਮੋਸਫੇਅਰ ਮਿਲੇ ਅਤੇ ਸਿੱਖੀ ਹੋਰ ਦੁੱਗਣੀ ਚੌਗਣੀ ਹੋਰ ਵਧੇ। ਸੋ ਇਹ ਸਾਡਾ ਮੇਨ ਹੈਗਾ। ਸੋ ਸਭ ਨੂੰ ਹੱਥ ਜੋੜ ਕੇ ਬੇਨਤੀ ਹੈਗੀ ਹੈ, ਪਲੀਜ਼ ਸਾਡਾ ਸਾਥ ਦਿਓ। ਇਹ ਜਿਹੜਾ ਛੋਟਾ ਸ਼ਾਰਟਫਾਲ ਹੈਗਾ ਇਹਨੂੰ ਜਲਦੀ ਤੋਂ ਜਲਦੀ ਕਵਰ ਕਰੀਏ ਅਤੇ ਆਪਣੀ ਸਿੱਖੀ ਅੱਗੇ ਹੋਰ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Vaheguru Ji Ka Khalsa, Vaheguru Ji Ki Fateh. Just to echo what Uncle said there, so it would be a real shame to fall at the last hurdle here. We're looking to provide something for the future generations. We all know how important it is to teach kids and youngers to Sikhi and John Vaste. So it's important that we get this site so that we're able to do that efficiently and successfully. And yeah, just to echo what everyone's saying, we're about 350,000 short, and it'd be a real shame to fall at this last hurdle. So please, if you can support, that would be absolutely great. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਰੈਡਿੰਗ ਦੇ ਵਿੱਚ ਵੀ ਜਿਸ ਤਰ੍ਹਾਂ ਆਪਣੇ ਸਾਰੇ ਸਿੱਖ ਜਿੱਥੇ ਜਿੱਥੇ ਵੀ ਜਾਂਦੇ ਆ, ਉੱਥੇ ਉੱਥੇ ਆਪਣਾ ਸਭ ਤੋਂ ਪਹਿਲਾਂ ਗੁਰੂ ਘਰ ਉਸਾਰਦੇ। ਰੈਡਿੰਗ ਦੇ ਵਿੱਚ ਵੀ ਅੱਜ ਤੋਂ 50 ਸਾਲ ਤੋਂ ਵੀ ਉੱਪਰ ਹੀ ਹੋ ਗਿਆ। 60s ਦੇ ਵਿੱਚ ਇਹ ਗੁਰੂ ਘਰ ਆਪਣੀ ਰੈਡਿੰਗ ਦੀ ਛੋਟੀ ਜਿਹੀ ਸੰਗਤ ਨੇ ਸ਼ੁਰੂ ਕੀਤਾ ਸੀ, ਜਿਹੜਾ ਕਿ ਘਰ ਤੋਂ ਸ਼ੁਰੂ ਹੋਇਆ ਸੀਗਾ। ਇੱਕ ਘਰ ਇਕੱਠੇ ਹੁੰਦੇ ਸੀਗੇ ਜਿੱਥੇ ਕਿ ਸਾਰੇ ਇਕੱਠੇ ਹੋ ਕੇ ਆਪਣਾ ਗੁਰੂ ਮਹਾਰਾਜ ਦਾ ਦਰਸ਼ਨ ਕਰਦੇ ਸੀ। ਹੌਲੀ ਹੌਲੀ ਟਾਈਮ ਪਾ ਕੇ ਰੈਡਿੰਗ ਸੰਗਤ ਵੱਧਦੀ ਗਈ। ਹੁਣ ਇਸ ਟਾਈਮ ਰੈਡਿੰਗ ਦੀ ਸੰਗਤ ਕਾਫੀ ਹੋ ਗਈ ਆ, ਪਰ ਜਿਹੜਾ ਗੁਰੂ ਘਰ ਸਾਡਾ ਇਹ ਅਕੋਮੋਡੇਟ ਨਹੀਂ ਕਰ ਸਕਦਾ। ਪਾਰਕਿੰਗ ਦੀ ਬਹੁਤ ਵੱਡੀ ਦਿੱਕਤ ਆ ਰਹੀ ਆ। ਤਾਂ ਸਭ ਤੋਂ ਵਧੀਆ ਗੱਲ ਇਸ ਗੁਰੂ ਘਰ ਦੀ ਇਹ ਹੈ ਕਿ ਇੱਥੇ ਜਦੋਂ ਕਮੇਟੀ ਚੇਂਜ ਹੁੰਦੀ ਆ, ਉਹ ਸਰਬਸੰਮਤੀ ਦੇ ਨਾਲ ਚੇਂਜ ਹੁੰਦੀ ਹੈ। ਸਾਰੀ ਸੰਗਤ ਦੇ ਵਿੱਚੋਂ ਅਪਲਾਈ ਕਰ ਸਕਦੇ ਆ ਮੈਂ ਆਪਣੇ ਮੈਂਬਰਸ਼ਿਪ ਲੈਣ ਲਈ
अपने मैनेजमेंट विच आउण वास्ते। सो कोई इत्थे कोई दिक्कत नहीं आउंदी। संगत बड़े प्यार दे नाल अपनी कमेटी सिलैक्ट करदे हरेक साल, तो कमेटी बड़े प्यार नाल बड़े उत्साह नाल सारा साल फिर वो अपनी सेवा निभाउंदे आ। हुण जिस तरह मेरे वीरां ने पहलां अर्ज की कि अपॉर्चुनिटी मिली आ भी साडी संगत वास्ते गुरु घर नवें बहुत वधिया जगह ते हुण मिलदी आ, अपॉर्चुनिटी मिली आ। तो वो शॉर्टफॉल जिस तरह इन्होंने दस्सिया कि 3 लाख पाउंड थोड़ा जिहा उपर उहदी जरूरत आ। तो बेनती आ सारी संगत नूं अपना योगदान ਵੱਧ ਚੜ੍ਹ ਕੇ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸਾਰਿਆਂ ਨੇ ਰਿਕੁਐਸਟ ਕੀਤੀ ਹੈਗੀ ਹੈ ਕਿ ਇੱਥੇ ਸਾਨੂੰ ਡੈਫੀਨੇਟਲੀ ਬਹੁਤ ਜ਼ਰੂਰਤ ਹੈਗੀ ਹੈ ਇੱਕ ਨਵੇਂ ਸਥਾਨ ਦੀ। ਸਾਡੇ ਕੋਲ ਇਸ ਟਾਈਮ ਸਟੂਡੈਂਟਸ ਵੀ ਬਹੁਤ ਆ ਚੁੱਕੇ ਨੇ ਅਤੇ ਹੋਰ ਵੀ ਬਹੁਤ ਸਾਰੀ ਐਕਟੀਵਿਟੀਜ਼ ਅਸੀਂ ਪਲਾਨ ਕਰਦੇ ਹਾਂ, ਬਟ ਜਗ੍ਹਾ ਥੋੜ੍ਹੀ ਹੋਣ ਦੇ ਕਾਰਨ ਅਸੀਂ ਪਲਾਨ ਨਹੀਂ ਕਰ ਪਾਉਂਦੇ ਹਾਂ। ਅਤੇ ਸਾਨੂੰ ਡੈਫੀਨੇਟਲੀ ਇੱਕ ਨਿਊ ਜਗ੍ਹਾ ਦੀ ਲੋੜ ਹੈ, ਤਾਂ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Reading the which on all the youth have come forward as well now. So on this project, the youngsters have come forward. We've mixed with our experienced prior trustees, prior committees. So it's the whole Sangat is joined together now. So it's not that there's 2 or 3 different parties, elections here. We all come together, vote in the committee, vote in the trustees. So the whole community has come together behind this project. We're all supporting this project. So if the Sikh Sangata across the UK could help us with this project so we can go much more forward. Waheguru Ji Ka Khalsa, Waheguru Ji Ki Fateh. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਆ ਸਿੱਖ ਚੈਨਲ ਅੱਜ ਪਹੁੰਚਿਆ ਹੈਗਾ ਸ਼੍ਰੀ ਗੁਰੂ ਸਿੰਘ ਸਭਾ ਰੈਡਿੰਗ ਵਿਖੇ, ਜਿੱਥੇ ਕਿ ਸਾਡੀ ਆਪਣੀ ਕਮਿਊਨਿਟੀ ਨੂੰ ਸਾਡੀ ਲੋੜ ਆ। UK 'ਚ ਰਹਿ ਰਹੀ ਸਾਰੀ ਸਾਧ ਸੰਗਤ ਜਿਹੜੇ ਕਿ ਅੱਜ ਸਿੱਖ ਚੈਨਲ ਦੇਖ ਰਹੀ ਆ, ਸਾਰਿਆਂ ਨੂੰ ਬੇਨਤੀ ਆ ਕਿ ਅੱਜ ਸਾਡੀ ਕਮਿਊਨਿਟੀ ਇਨ ਰੈਡਿੰਗ ਸਾਡਾ ਸਾਥ ਚਾਹੁੰਦੀ ਆ ਇਨ ਐਕਵਾਇਰਿੰਗ ਅ ਨਿਊ ਸਾਈਟ ਫॉर ਦ ਗੁਰਦੁਆਰਾ ਬਿਲਡਿੰਗ। ਤੁਸੀਂ ਦੇਖ ਸਕਦੇ ਮੇਰੇ ਪਿੱਛੇ ਹਾਰਡਲੀ ਥੋੜ੍ਹੀ ਜਗ੍ਹਾ ਦੇ ਵਿੱਚ ਇਹ ਗੁਰਦੁਆਰਾ ਜਿਹੜਾ ਆ ਇੱਥੇ ਖੋਲ੍ਹਿਆ ਗਿਆ ਸੀ। ਜਦੋਂ ਅਸੀਂ ਆ ਰਹੇ ਸੀਗੇ ਗੱਡੀ ਦੇ ਵਿੱਚ, ਇਨਫੈਕਟ ਮੈਂ ਚਾਹੂੰਗੀ ਕਿ ਕੈਮਰਾਮੈਨ ਇੱਕ ਪੈਨ ਕਰਕੇ ਦਿਖਾ ਵੀ ਦੇਣ ਕਿ ਕਿੰਨੀ ਔਖੀ ਹੋ ਕੇ ਗੱਡੀਆਂ ਜਿਹੜੀਆਂ ਨੇ ਉਹ ਲੰਘ ਰਹੀਆਂ ਨੇ। ਆਈ ਵਾਜ਼ ਸਰਪ੍ਰਾਈਜ਼ਡ ਕਿ ਦੋਨੋਂ ਤਰਫ ਗੱਡੀਆਂ ਪਾਰਕ ਸੀਗੀਆਂ ਐਂਡ ਬੜੀ ਮੁਸ਼ਕਿਲ ਨਾਲ ਅਸੀਂ ਆਪਣੀ ਗੱਡੀ ਲੰਘਾ ਕੇ ਇਸ ਰੈਸੀਡੈਂਸ਼ੀਅਲ ਏਰੀਆ ਦੇ ਵਿੱਚ ਗੁਰਦੁਆਰੇ ਪਹੁੰਚੇ ਸੀਗੇ। ਤੁਸੀਂ ਦੇਖ ਸਕਦੇ ਇਨ ਦ ਡਿਸਟੈਂਸ ਬਿਹਾਈਂਡ ਇੱਕ ਨਵੀਂ ਜਿਹੀ ਬਿਲਡਿੰਗ ਆ ਵਿਚ ਇਜ਼ ਅ ਚਰਚ। ਇੱਕ ਉੱਥੇ ਨਵੀਂ ਚਰਚ ਖੁੱਲ੍ਹੀ ਹੈਗੀ ਆ ਐਂਡ ਥੋੜ੍ਹਾ ਜਿਹਾ ਤੁਸੀਂ ਸਟਰੀਟ ਤੋਂ ਜਦੋਂ ਅੱਗੇ ਚੱਲ ਕੇ ਆਓਗੇ ਤਾਂ ਇੱਕ ਛੋਟੀ ਮਸਜਿਦ ਵੀ ਹੈਗੀ ਆ ਐਂਡ ਰਾਈਟ ਇਨ ਫਰੰਟ ਆਫ ਇਟ ਇਜ਼ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਇਨ ਰੈਡਿੰਗ। ਤਾਂ ਛੋਟੇ ਜਿਹੇ ਏਰੀਆ ਦੇ ਵਿੱਚ ਜਿੱਥੇ ਘਰ ਵੀ ਨੇ, ਇੱਕ ਚਰਚ ਆ, ਇੱਕ ਮਸਜਿਦ ਆ ਐਂਡ ਉੱਥੇ ਗੁਰਦੁਆਰਾ ਵੀ ਹੈਗਾ। ਔਨ ਸੰਡੇਜ਼ ਤੁਸੀਂ ਇਮੈਜਿਨ ਕਰ ਸਕਦੇ ਆ ਕਿ ਕਿੰਨਾ ਕੁ ਰਸ਼ ਇਸ ਛੋਟੇ ਜਿਹੇ ਏਰੀਆ ਦੇ ਵਿੱਚ ਹੁੰਦਾ ਹੋਣਾ ਆ। ਐਂਡ ਜਦੋਂ ਮੈਂ ਵੱਡੇ ਗੁਰਦੁਆਰੇ ਜਦੋਂ ਅਸੀਂ ਜਾਂਦੇ ਹਾਂ ਸਾਧ ਸੰਗਤ ਜੀ, ਐਜ਼ ਯੂ ਕੈਨ ਆਲ ਇਮੈਜਿਨ ਸਾਡੇ ਆਪਣੇ ਏਰੀਆਜ਼ ਦੇ ਵਿੱਚ ਅਸੀਂ ਕਿੰਨਾ ਇੰਜੋਏ ਕਰਦੇ ਹਾਂ ਜਦੋਂ ਵਿਸਾਖੀ ਦੇ ਨਗਰ ਕੀਰਤਨ ਹੁੰਦੇ ਨੇ, ਜਦੋਂ ਉੱਥੇ ਗੱਤਕਾ ਦੇ ਕਲਾਸਿਸ ਲੱਗਦੀਆਂ ਨੇ, ਕੀਰਤਨ ਕਲਾਸਿਸ ਲੱਗਦੀਆਂ ਨੇ। ਐਵਰੀ ਸੰਡੇ ਵੀ ਕਮ ਟੂਗੈਦਰ ਟੂ ਡਰੋਪ ਆਰ ਕਿਡਸ। ਅਸੀਂ ਪਾਰਕ ਕਰਦੇ ਹਾਂ, ਆਪਣਾ ਗੁਰਦੁਆਰੇ ਜਾ ਕੇ ਸੇਵਾ ਕਰਦੇ ਹਾਂ ਐਂਡ ਸਾਡੇ ਬੱਚੇ ਕਲਾਸਿਸ ਅਟੈਂਡ ਕਰਦੇ ਆ। ਦੇਰ ਇਜ਼ ਸੋ ਮਚ ਵੀ ਕੈਨ ਡੂ ਜਦੋਂ ਅਸੀਂ ਆਪਣੇ ਲੋਕਲ ਵੱਡੇ ਗੁਰਦੁਆਰੇ ਜਾਂਦੇ ਹੁੰਦੇ ਹਾਂ। ਬਟ ਇਮੈਜਿਨ ਜੇ ਤੁਹਾਡੀ ਲਾਈਫ ਦੇ ਵਿੱਚ ਉਹ ਸਾਰੀ ਚੀਜ਼ਾਂ ਨਹੀਂ ਹੁੰਦੀਆਂ, the you know sheer freedom just to go ਗੁਰਦੁਆਰਾ ਪਾਰਕ ਐਂਡ ਵਿਜ਼ਿਟ for as long as you want, ਅੰਦਰ ਆਰਾਮ ਨਾਲ ਬਹਿ ਕੇ ਜਦੋਂ ਤੁਸੀਂ ਕੀਰਤਨ ਸੁਣਦੇ ਆ ਵਿਦਆਊਟ ਵਰਿੰਗ ਕਿ ਗੱਡੀ ਮੈਂ ਪਾਰਕ ਕੀਤੀ ਆ, ਮੈਂ ਛੇਤੀ ਲੰਘਣਾ ਹੈਗਾ, ਰਾਈਟ। ਤੁਹਾਡੇ ਨਿਆਣਿਆਂ ਜੇ ਨਹੀਂ ਗੁਰਬਾਣੀ ਕਲਾਸਿਸ ਅਟੈਂਡ ਕਰ ਸਕਦੇ, ਤੁਹਾਡੀ ਲਾਈਫ ਦੇ ਵਿੱਚ ਕਿੰਨੀ ਇੱਕ ਵੱਡਾ ਹਿੱਸਾ ਆ ਜਿਹੜਾ ਨਹੀਂ ਹੁੰਦਾ। This Gurdwara and its Sangat is missing out on a lot because ਇਹਨਾਂ ਦੇ ਕੋਲ enough space ਨਹੀਂ ਹੈਗੀ ਆ। ਆਪਣੀ ਕਮਿਊਨਿਟੀ ਦੇ ਜਿਹੜੇ ਲੋਕ ਨੇ ਉਹ
ਸਿੱਖੀ ਤੋਂ ਵਾਂਝੇ ਰਹਿ ਰਹੇ ਨੇ ਜਸਟ ਬਿਕਾਜ਼ ਦੇ ਕਾਂਟ ਅਕੋਮੋਡੇਟ ਐਵਰੀਥਿੰਗ। ਇਹ ਗੱਲ ਸਾਡੇ ਬੰਦਿਆਂ ਨਾਲ ਨਹੀਂ ਹੋਣੀ ਚਾਹੀਦੀ। ਅਸੀਂ ਆਪਣੀ ਕਮਿਊਨਿਟੀ ਦੇ ਨਾਲ ਖੜੇ ਹਾਂ, ਅਸੀਂ ਰੈਡਿੰਗ ਦੀ ਸੰਗਤ ਦੇ ਨਾਲ ਖੜੇ ਹਾਂ। ਤੁਸੀਂ ਦੇਖ ਸਕਦੇ ਆ ਸਾਰੀ ਸੰਗਤ ਇੱਥੇ ਅੱਜ ਆਈ ਹੈਗੀ ਆ ਤੁਹਾਡਾ ਸਪੋਰਟ ਮੰਗਣ ਵਾਸਤੇ। ਸਾਰਿਆਂ ਨੂੰ ਬੇਨਤੀ ਆ, ਸਕਰੀਨ ਦੇ ਥੱਲੇ ਬੈਂਕ ਡੀਟੇਲਸ ਨੇ, ਗੁਰਦੁਆਰੇ ਦੀ ਬੈਂਕ ਡੀਟੇਲਸ ਹੈਗੀਆਂ ਨੇ। ਡੋਨੇਸ਼ਨ ਜਿੰਨੀ ਵੀ ਤੁਸੀਂ ਕਰ ਸਕਦੇ ਆ, ਥੱਲੇ ਦਿੱਤੇ ਅਕਾਊਂਟ ਨੰਬਰ ਸੋਰਟ ਕੋਡ 'ਤੇ ਸਿੱਧੀ ਆਪਣੀ ਡੋਨੇਸ਼ਨ ਭੇਜੋ। ਲੋਨ ਵੀ ਤੁਸੀਂ ਦੇਖ ਸਕਦੇ ਆ, contact details ਥੱਲੇ ਮੈਂਸ਼ਨ ਕੀਤੇ ਗਏ ਨੇ। ਇਫ ਯੂ ਹੈਵ ਐਨੀ ਕੁਐਸਚਨਸ ਤੁਸੀਂ ਥੱਲੇ ਦਿੱਤੇ ਨੰਬਰ 'ਤੇ ਕਾਲ ਕਰਕੇ ਇਹਨਾਂ ਨੂੰ ਸਾਰੇ ਕੁਐਸਚਨ ਜਿਹੜੇ ਆ ਆਪਣੇ ਪੁੱਛ ਸਕਦੇ ਆ। ਐਂਡ ਇਫ ਯੂ ਰੀਅਲੀ ਕੇਅਰ ਸਾਧ ਸੰਗਤ ਜੀ, ਨੈਕਸਟ ਸੰਡੇ ਤੁਸੀਂ ਆਪ ਆ ਕੇ ਰੈਡਿੰਗ ਦੀ ਸੰਗਤ ਦੇ ਨਾਲ ਮਿਲੋ, ਇਹਨਾਂ ਨਾਲ ਗੱਲਾਂ ਬਾਤਾਂ ਕਰੋ, ਪੁੱਛੋ ਕਿ ਇਹਨਾਂ ਨੇ ਕਿੰਨੇ ਪਹਿਲਾਂ ਵੀ ਇੱਦਾਂ ਦੀ ਬਿਡਿੰਗ ਕੀਤੀ ਸੀਗੀ ਫॉर ਨਿਊ ਸਪੇਸਿਸ ਔਰ ਕਿੱਦਾਂ ਜਸਟ ਬਿਕਾਜ਼ ਦੇ ਵਰ ਸ਼ੋਰਟ ਆਫ ਫਿਊ ਥਾਊਜ਼ੈਂਡ ਪਾਉਂਡਸ ਔਰ ਸਾਰੀ ਜਿੰਨੀ ਜਗ੍ਹਾ ਨੇ ਉਹ ਇਹਨਾਂ ਦੇ ਹੱਥੋਂ ਨਿਕਲ ਗਈ। ਅਸੀਂ ਇਹ ਦੁਬਾਰਾ for second or third time ਇਹਨਾਂ ਦੇ ਨਾਲ ਨਹੀਂ ਹੋਣ ਦੇਣਾ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਨਵੀਂ ਸਾਈਟ ਇਹਨਾਂ ਨੇ ਦੇਖੀ ਹੈਗੀ ਆ ਮਸੀਂ 350,000 ਪਾਉਂਡਸ ਤੋਂ ਸ਼ਾਰਟਫਾਲ ਹੈਗੀ ਆ ਐਂਡ ਹੱਥ ਤੋਂ ਨਿਕਲ ਜਾਏ। ਮਹਾਰਾਜ ਦੀ ਇੰਨੀ ਕਿਰਪਾ ਆ ਸਾਡੀ ਕਮਿਊਨਿਟੀ 'ਤੇ, ਮਿਲੀਅਨਰਸ ਇੰਨੇ ਸਾਰੇ ਨੇ ਪੂਰੇ ਯੂਕੇ ਦੇ ਵਿੱਚ, ਇੰਨੀ ਕਿਰਪਾ ਹੈਗੀ ਆ ਮਹਾਰਾਜ ਦੇ। ਯੂ ਨੋ ਆਵਰ ਆਪਣੇ ਪੀਪਲ ਹੈਵ ਡਨ ਦ ਕਮਿਊਨਿਟੀ ਸੋ ਪ੍ਰਾਊਡ ਅਕਰੋਸ ਯੂਕੇ। ਇੰਨੇ ਜ਼ਿਆਦਾ ਬਿਜ਼ਨਸਮੈਨ, ਇੰਨੀ ਜ਼ਿਆਦਾ ਤਰੱਕੀਆਂ ਆਪਣੇ ਆਪਣੇ ਫੀਲਡ ਦੇ ਵਿੱਚ ਸਾਰੇ ਆਪਣੇ ਬੰਦਿਆਂ ਨੇ ਕੀਤੀ ਆ ਐਂਡ ਸਾਡੀ ਕਮਿਊਨਿਟੀ ਮਸੀਂ 350,000 ਪਾਉਂਡ ਤੋਂ ਸ਼ਾਰਟਫਾਲ ਹੋ ਕੇ ਗੁਰਦੁਆਰਾ ਨਾਲ ਜੇ ਲੈ ਸਕੇ ਤਾਂ ਇਹ ਸਾਡੇ ਸਾਰੇ ਜਿੰਨੀ ਵੀ ਯੂਕੇ 'ਚ ਸੰਗਤ ਹੈ ਸਾਡੇ ਵਾਸਤੇ ਬਹੁਤ ਸ਼ਾਨ ਦੀ ਗੱਲ ਹੋਣੀ ਆ। ਲੈਟਸ ਕਮ ਟੂਗੈਦਰ ਐਂਡ ਹੈਲਪ ਦ ਸੰਗਤ ਆਫ ਰੈਡਿੰਗ ਐਂਡ ਐਕਵਾਇਰਿੰਗ this new space। ਜਿਹੜੀ ਗੱਲ ਹੈਗੀ ਆ ਕਿ ਨਵੀਂ ਜਗ੍ਹਾ ਦੇ ਵਿੱਚ ਹੋਰ ਕੀ ਹੈਗਾ ਜਿਹੜਾ ਇੱਥੇ ਨਹੀਂ ਹੈ, ਉਹਦੇ ਬਾਰੇ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ the one thing I immediately notice is ਕਿ ਪਾਰਕਿੰਗ ਦੀ ਬਹੁਤ ਇੱਥੇ ਪ੍ਰੋਬਲਮ ਹੈਗੀ ਆ। ਸੋ ਜਿਹੜੀ ਨਵੀਂ ਜਗ੍ਹਾ ਤੁਸੀਂ ਦੇਖੀ ਹੈ, ਹੈਵ ਯੂ ਮੇਡ ਸ਼ੋਰ ਕਿ ਉੱਥੇ ਇਨਫ ਕਾਰ ਪਾਰਕਿੰਗ ਸਪੇਸ ਹੋਣ? ਹਾਂਜੀ, ਜਿਹੜੀ ਨਵੀਂ ਜਗ੍ਹਾ ਹੈ ਇਹ ਪਹਿਲਾਂ ਮਿਜ਼ੂਨੋ ਕੰਪਨੀ ਜਿਹੜੀ ਗੋਲਫ ਦੇ ਆਪਰੇਟਰਸ ਬਣਾਉਂਦੀ ਹੈ ਉਹਨਾਂ ਦਾ ਹੈੱਡਕੁਆਟਰ ਹੁੰਦਾ ਸੀ ਅਤੇ up until few months ago it was a working office ਤੇ ਉੱਥੇ 75 ਕਾਰ ਪਾਰਕਾਂ ਨੇ ਅਤੇ ਉੱਥੇ 5-7 ਕਾਰ ਪਾਰਕਾਂ ਹੋਰ ਐਡ ਕੀਤੀਆਂ ਜਾ ਸਕਦੀਆਂ ਨੇ। ਪਰ ਜਿਹੜੀ ਵੱਡੀ ਗੱਲ ਹੈ ਨਵੀਂ ਬਿਲਡਿੰਗ ਦੇ ਬਿਲਕੁਲ ਬਾਹਰ ਬੱਸ ਸਟਾਪ ਹੈ ਔਰ ਜਿਹੜਾ ਵਿਨਸ ਟਰਾਇੰਗਲ ਦਾ ਟ੍ਰੇਨ ਸਟੇਸ਼ਨ ਹੈ ਇਟਸ ਜਸਟ ਲੈਸ ਦੈਨ 10 ਮਿੰਟ ਵੋਕ। ਤਾਂ ਇਹ ਸਾਰਿਆਂ ਵਾਸਤੇ ਸੰਗਤ ਵਾਸਤੇ ਇੱਕ ਬਹੁਤ ਵਧੀਆ ਜਗ੍ਹਾ ਹੈ ਜਿਹਨੂੰ ਕਿ ਅਸੀਂ ਮਿਸ ਆਊਟ ਨਹੀਂ ਕਰਨਾ ਚਾਹੁੰਦੇ। ਬਿਲਕੁਲ, ਜਿੱਥੇ ਕਿ ਕਾਰ ਪਾਰਕ ਹੀ ਨਹੀਂ ਹੈਗਾ। ਜੇ ਤੁਹਾਡੇ ਘਰ 'ਚ ਸਿਆਣੇ ਨੇ, ਐਲਡਰਲੀ ਨੇ, ਸਵੇਰੇ ਬੱਸ 'ਚ ਗੁਰਦੁਆਰੇ ਜਾਣਾ ਚਾਹੁੰਦੇ ਨੇ ਉਹ ਵੀ ਆਰਾਮ ਨਾਲ ਆਪਣਾ ਗੁਰਦੁਆਰੇ ਤੱਕ ਜਾ ਸਕਦੇ ਆ ਬਿਕਾਜ਼ ਦ ਬੱਸ ਸਟਾਪ ਇਜ਼ ਰਾਈਟ ਆਊਟਸਾਈਡ। ਇੱਥੇ ਹਰਨ ਸਿੰਘ ਜੀ ਮੇਰੇ ਨਾਲ ਨੇ। ਆਈ ਲਾਈਕ ਟੂ ਆਸਕ ਯੂ ਭਾਜੀ ਦੈਟ I'm told ਕਿ ਪਹਿਲਾਂ ਵੀ 2-3 ਵਾਰੀ opportunity ਸੀਗੀ in acquiring new spaces but you know it's a shame ਕਿ ਤੁਸੀਂ ਉਹ ਗਵਾ ਦਿੱਤੀ ਗਈ and for a mere thing of funds ਜਿੱਥੇ ਸਾਡੀ community you know all across UK ਅਸੀਂ ਇੰਨੇ ਬੜੇ ਗੁਰਦੁਆਰਿਆਂ ਦੇ ਵਿੱਚ ਅਸੀਂ ਇਨਵੈਸਟ ਕਰ ਸਕਦੇ ਹਾਂ and in Reading ਇੱਕ ਨਹੀਂ ਤੁਹਾਡੇ ਨਾਲ 2 ਵਾਰ ਇੱਦਾਂ ਹੋ ਚੁੱਕਿਆ and this third time again there is a shortfall so at what stage is the bidding process currently? ਹਾਂਜੀ, so this bidding process now ਅਸੀਂ ਪੂਰੀ paperwork ਤਿਆਰ ਰੱਖੀ ਪਹਿਲਾਂ before we collect the donations। so ਅਸੀਂ council ਨਾਲ ਬੈਠੇ, council ਨਾਲ ਨੂੰ vision ਦਿਖਾਇਆ ਕੀ ਅਸੀਂ ਚਾਹੁੰਦੇ ਇਸ ਗੁਰਦੁਆਰੇ ਦੇ ਵਿੱਚ, what will benefit not just the Sikh community, the non-Sikh community around it। so this Gurdwara is going to be a community hub. It's not we're going to build a big building and just have a divan hall upstairs and that's it. We're going to make sure there's classrooms, there's functionality, there's sports facilities there। So the council have already passed us a change of use planning application. So that's already approved. You can check on Wokingham Borough Council website that the planning permission is there for a change of use to a place of worship. So that's already guaranteed. Second thing is we've already agreed a bank facility with the bank. They've looked at our assets. They've run through all their legal agreements with us and they've signed a bank agreement for 2 million that we've already got. The third thing is now we've got the we had to bid for the building. So there are other developers that wanted a building. A lot of big old office buildings are being converted to residential. So we had to go through a bidding process. We had to present to this company why you should keep this building in the community and not just build flats there. The other places of worship also came forward and they wanted the building to open their own place of worship. We then got past that. So now we're at the preferred bidder stage. So on pura paperwork, pura file asi tiyar kiti hai. We're just on a shortfall now of 350,000. So we've got until the 20th of
of October 2023 to raise 350,000. So jinne sangat can come together and help this. It's not that this is a if, a but, or a maybe. This is a guaranteed. If we bring the money together and the due diligence checks out with the lawyers, this is a guaranteed building that will transform this community. So for the next 50 years, we can be somewhere else. ਸੋ ਸਾਧ ਸੰਗਤ ਜੀ ਕੋਈ ਬਹਾਨਾ ਨਹੀਂ ਹੈਗਾ ਸਾਡੇ ਕੋਲ ਕਿ ਉਹਨਾਂ ਦੇ ਪੇਪਰ ਠੀਕ ਨਹੀਂ ਸੀਗੇ, ਉਹਨਾਂ ਨੇ ਚੰਗਾ ਆਪਣਾ ਪਲੈਨਿੰਗ ਨਹੀਂ ਕੀਤੀ, ਗੁਰਦੁਆਰੇ ਨੇ ਕੁਝ ਦੇਖਿਆ ਨਹੀਂ, ਉਹਨਾਂ ਦੇ ਕੋਲ ਕੋਈ ਪਲਾਨ ਨਹੀਂ, ਕੋਈ ਬਹਾਨਾ ਨਹੀਂ ਹੈਗਾ ਸਾਡੇ ਕੋਲ। ਇੱਕ ਬਹਾਨਾ ਰਹਿ ਗਿਆ ਕਿ ਇਕੱਲੇ ਪੈਸੇ ਹੀ ਨਹੀਂ ਹੈਗੇ, ਔਰ ਜੇ ਇਕੱਲੇ ਪੈਸੇ ਕਰਕੇ ਸਾਡੀ ਕਮਿਊਨਿਟੀ ਆਪਣੇ ਗੁਰਦੁਆਰੇ ਨਹੀਂ ਬਣਾ ਸਕਦੀ, ਇਹ ਸਾਡੇ ਵਾਸਤੇ ਸਾਰਿਆਂ ਵਾਸਤੇ ਬਹੁਤ ਬੜੀ ਸ਼ਰਮ ਦੀ ਗੱਲ ਹੋਣੀ ਆ। ਸੋ ਇਕੱਲੇ ਪੈਸੇ ਨੂੰ ਅਸੀਂ ਰੱਖ ਕੇ ਗੁਰਦੁਆਰਾ ਨਾ ਗਵਾਈਏ। ਜੇ ਰੈਡਿੰਗ ਦੀ ਸੰਗਤ ਇੱਥੇ ਜਿਹੜੇ ਨਿਆਣੇ ਨੇ ਉਹਨਾਂ ਦਾ ਭਵਿੱਖ ਸਿੱਖੀ ਦੇ ਵਿੱਚ ਵੱਧਦਾ ਹੈਗਾ ਆ, ਇਹ ਆ ਕੇ ਆਪਣੀ ਸਿੱਖੀ ਕਲਾਸਿਸ, ਗੁਰਬਾਣੀ ਕਲਾਸਿਸ, ਗੱਤਕਾ ਕਲਾਸਿਸ ਕਰਕੇ ਆਪਣੀ ਸਿੱਖੀ ਵਧਾ ਸਕਦੇ ਨੇ, ਤਾਂ ਆਓ ਅਸੀਂ ਸਾਰੇ ਮਿਲ ਕੇ ਇਹਨਾਂ ਦੀ ਇੱਥੇ ਮਦਦ ਕਰੀਏ। ਜਸਟ 350,000 ਪਾਉਂਡਸ ਜਿਹੜੇ ਨੇ ਇਹਨਾਂ ਨੇ ਰੇਜ਼ ਕਰਨੇ ਨੇ ਬਾਈ 20th of October। ਥੱਲੇ ਬੈਂਕ ਡਿਟੇਲਸ ਦਿੱਤੇ ਗਏ ਨੇ, ਤੁਸੀਂ ਜਿੰਨੀ ਜ਼ਿਆਦਾ ਡੋਨੇਸ਼ਨ ਹੋ ਸਕਦੀ ਹੈ ਸਾਧ ਸੰਗਤ ਜੀ ਸਿੱਧੀ ਤੁਸੀਂ ਬੈਂਕ ਦੇ ਵਿੱਚ ਇਹਨਾਂ ਦੇ ਗੁਰਦੁਆਰੇ ਦੇ ਬੈਂਕ ਡਿਟੇਲਸ ਦੇ ਵਿੱਚ ਪਾ ਸਕਦੇ ਆ। ਤੁਸੀਂ ਇਹਨਾਂ ਨੂੰ ਫੋਨ ਕਰਕੇ ਹੋਰ ਜਿੱਦੇ ਵੀ ਤੁਸੀਂ ਹੈਲਪ ਕਰਨੀ ਚਾਹੁੰਦੇ ਆ ਕਰ ਸਕਦੇ ਆ। ਤੇ ਇਕੱਲੇ ਘਰ ਬੈਠੇ ਹੀ ਨਹੀਂ, ਇੱਕ ਵਾਰੀ ਇੱਕ ਸੰਡੇ ਤੁਸੀਂ ਆਪ ਵੀ ਇਹਨਾਂ ਨੂੰ ਆ ਕੇ ਮਿਲੋ। ਦੇਰ ਲਵਲੀ ਪੀਪਲ ਹੀਅਰ, ਤੁਹਾਨੂੰ ਸਾਰਾ ਇਹ ਦੱਸਣਗੇ। ਇਨਸਾਈਡ ਇਹਨਾਂ ਨੇ ਪਲੈਨਿੰਗ ਦਾ ਸਾਰਾ ਆਪਣਾ ਜਿਹੜਾ ਲੇਆਊਟ ਆ ਉਹ ਰੱਖਿਆ ਆ ਫॉर 올 ਦ ਸੰਗਤ ਟੂ ਨੋ ਕਿ ਇਹ ਕੀ ਇਹਨਾਂ ਦੀ ਉੱਥੇ ਬਿਲਡਿੰਗ ਵਾਸਤੇ ਕੀ ਇਹਨਾਂ ਨੇ ਸੋਚਿਆ ਆ, ਵਾਟ ਆਰ ਦੇ ਪਲੈਨਿੰਗ ਫॉर ਇਟ। ਸੋ ਫੁੱਲ ਟਰਾਂਸਪੈਰੈਂਸੀ ਹੈਗੀ ਆ, ਸਾਰੇ ਇੱਕ ਇੱਕ ਕੁਐਸਚਨ ਦਾ ਇਹਨਾਂ ਦੇ ਕੋਲ ਆਨਸਰ ਹੈਗਾ ਆ। ਤੁਸੀਂ ਸਾਰੇ ਮਿਲ ਕੇ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਰੈਡਿੰਗ ਦੀ ਅਸੀਂ ਆਪਣੇ ਆਪ ਮਦਦ ਕਰਨੀ ਹੈਗੀ ਆ। ਆਓ ਤੁਹਾਨੂੰ ਅੰਦਰ ਲੈ ਕੇ ਜਾਂਦੇ ਆ ਤੇ ਹੋਰ ਵੀ ਸੰਗਤਾਂ ਨਾਲ ਤੁਹਾਨੂੰ ਗੱਲਬਾਤ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਰੈਡਿੰਗ ਵਿਖੇ ਤੁਸੀਂ ਦੇਖ ਸਕਦੇ ਆ ਬੋਰਡ ਦੇ ਉੱਤੇ ਸਾਧ ਸੰਗਤ ਜੀ ਇਹਨਾਂ ਨੇ ਸਾਰੀ ਇਨਫੋਰਮੇਸ਼ਨ ਜਿਹੜੀ ਆ ਫॉर 올 ਸੰਗਤ ਟੂ ਰੀਡ ਇੱਥੇ ਰੱਖੀ ਆ। The new site's name, its address, so all the sangat can see the potential space ਜਿਹੜੀ ਜਿਹਦੇ ਵਾਸਤੇ ਬਿਡਿੰਗ ਜਿਹੜੀ ਆ ਚੱਲ ਰਹੀ ਆ। ਇਹਨਾਂ ਨੇ ਪ੍ਰੋਪੋਜ਼ਡ ਲੇਆਊਟਸ ਜਿਹੜੇ ਨੇ ਇੱਥੇ ਪ੍ਰਿੰਟ ਕਰਕੇ ਪੇਸਟ ਕੀਤੇ ਨੇ ਐਂਡ ਸੋ ਮਚ ਟਰਾਂਸਪੈਰੈਂਸੀ ਕਿ ਤੁਸੀਂ ਡੋਨੇਸ਼ਨ ਜਿਹੜੀ ਆ ਰਹੀ ਆ ਉਹਦੀ ਵੀ ਇਨਫੋਰਮੇਸ਼ਨ ਇਹਨਾਂ ਨੇ ਲੇਟੈਸਟ ਅਪਡੇਟ ਜਿਹੜੀ ਆ ਉਹ ਪ੍ਰਿੰਟ ਕਰਕੇ ਇੱਥੇ ਪੇਸਟ ਕੀਤੀ ਆ। ਤੇ ਹਰ ਤਰੀਕੇ ਦੀ ਪਲੈਨਿੰਗ ਪੇਪਰਸ, all the documents, everything is available for everybody to see. That's the transparency level that Shri Guru Singh Sabha Gurdwara Reading has maintained. And ਇੱਕ ਪਾਉਂਡ ਦਾ ਜਿਹੜਾ ਆ ਹਿਸਾਬ ਕਿਤਾਬ ਸੰਗਤਾਂ ਨੂੰ ਜਿਹੜਾ ਦਿੱਤਾ ਜਾਂਦਾ ਆ। ਸੋ ਦੈਟਸ ਦੀ ਨਿਊ ਪ੍ਰਪੋਜ਼ਡ ਬਿਲਡਿੰਗ ਜਿਹੜੀ ਆ। ਤਾਂ ਦੇਖ ਸਕਦਾ ਇਟਸ ਆਲਰੇਡੀ ਇੱਥੇ ਸਾਰਾ ਕੰਮ ਹੋ ਚੁੱਕਿਆ, ਇਟਸ ਰੈਡੀ। ਸਿਰਫ ਅੰਦਰ ਦੀ ਜਿਹੜੀ ਆ ਇਹਨਾਂ ਨੇ ਮੈਨੂੰ ਦੱਸਿਆ ਜਾ ਰਿਹਾ ਕਿ ਅੰਦਰ ਕੱਲਾ ਰੈਨੋਵੇਸ਼ਨ ਜਿਹੜੀ ਹੋਣਗੀ। ਸੋ ਯੂ ਸੀ ਸਾਧ ਸੰਗਤ ਜੀ ਬਣੀ ਬਣਾਈ ਬਿਲਡਿੰਗ ਹੈਗੀ ਆ, ਕੱਲਾ ਅੰਦਰ ਜਿਹੜਾ ਆ ਕੰਮ ਕਰਨਾ ਬਾਕੀ ਆ। ਐਂਡ ਅੰਦਰ ਦੀ ਵੀ ਲੇਆਊਟ ਇਹਨਾਂ ਨੇ ਇੱਥੇ ਬਣਾ ਕੇ ਲਗਾਈ ਆ ਕਿ ਹਾਊ ਵਿਲ ਇਟ ਲੁੱਕ ਇਨਸਾਈਡ। ਮੈਨੂੰ ਪਲੈਨਿੰਗ ਦੇ ਪੇਪਰਸ ਪਹਿਲਾਂ ਦਿਖਾਉਂਦੇ ਸੀਗੇ ਕਿ ਲੰਗਰ ਹਾਲ ਦੀ ਐਂਡ ਜੇ ਕੋਈ ਫੰਕਸ਼ਨ ਆ ਉਹਦੇ ਵਾਸਤੇ ਵੀ ਇੱਕ ਇਹਨਾਂ ਨੇ ਹਾਲ ਤਿਆਰ ਕੀਤਾ। ਹੀ ਇਜ਼ ਦ ਗਰਾਊਂਡ ਫਲੋਰ ਐਜ਼ ਯੂ ਕੈਨ ਸੀ ਐਂਡ ਦਿਸ ਇਜ਼ ਦ ਫਰਸਟ ਫਲੋਰ। ਤੇ ਇਨੀ ਮਾਈਨਿਊਟ ਡਿਟੇਲਸ ਦੇ ਵਿੱਚ ਵੀ ਸਾਰਾ ਕੁਛ ਰੈਡੀ ਹੋ ਚੁੱਕਿਆ। ਯੂ ਨੋ ਦ ਡਿਜ਼ਾਈਨ ਦਾ ਇੱਥੇ ਸਾਰੀ ਕਮੈਂਟਰੀ ਇੱਥੇ ਲਿਖੀ ਹੋਈ ਆ ਐਂਡ ਹੇਅਰ ਸਮ ਫੋਟੋਗ੍ਰਾਫਸ ਕਿ ਕਿੱਦਾਂ ਲੱਗ ਸਕਦਾ ਹੈ ਨਾ। ਤੇ ਦ ਸ਼ੂ ਏਰੀਆ ਦਾ ਜਿਹੜੇ ਫੰਕਸ਼ਨ ਹਾਲ ਦੇ ਜਿਹੜੇ ਆਪਾਂ ਪਹਿਲਾਂ ਗੱਲ ਕਰਦੇ ਸੀ ਉਹ ਆ। ਐਂਡ ਯੂ ਕੈਨ ਸੀ ਕਿੰਨਾ ਵਿਜ਼ਨ ਇਹਨਾਂ ਦਾ ਅੱਗੇ ਤੱਕ ਆ। ਲਾਇਬ੍ਰੇਰੀ ਦਾ ਰੱਖਿਆ, ਜਿਮ ਹੈਗਾ ਇੱਥੇ, ਹੋਰ ਜਿੰਨੀ ਵੀ ਕਿਚਨ ਏਰੀਆ, ਡਾਈਨਿੰਗ ਏਰੀਆ, ਸਾਰੇ ਸੇਵਾ ਵਾਸਤੇ। the look and feel of the new building ਕਿੱਦਾਂ ਹੋ ਸਕਦੇ। this is how it looks currently ਕਿ ਬਾਹਰ ਤੋਂ ਇੱਦਾਂ ਹੈਗੀ ਆ the entrance ਦਾ ਸਾਰੀ as I was just showing you ਕਿ ਬਿਲਡਿੰਗ ਬਣੀ ਹੋਈ ਆ, ਕੱਲਾ ਅੰਦਰ ਜਿਹੜਾ ਹੈ ਕੰਮ ਕਰਨਾ ਬਾਕੀ ਹੈ। ਸੋ ਇਮੈਜਿਨ ਕਿ ਇੱਦਾਂ ਵੀ ਨਹੀਂ ਹੈਗਾ ਥਾਂ ਲੈ ਕੇ ਪੂਰੀ ਬਿਲਡਿੰਗ ਖੜੀ ਕਰਨੀ ਆ। this is the best option that they have currently and ਜੇ ਇਹਨਾਂ ਦੇ ਹੱਥ ਚੋਂ ਇੰਨੀ ਚੰਗੀ opportunity ਜੇ ਨਿਕਲ ਗਏ ਸੋ I can't stress this enough ਸਾਧ ਸੰਗਤ ਜੀ ਕਿ ਇੱਕ opportunity ਮਿਲੀ ਆ ਰੈਡਿੰਗ ਵਿਖੇ ਸੰਗਤਾਂ ਨੂੰ to have a new space for Gurdwara which will allow them to do so much that ਅੱਜ ਤੱਕ I can't believe we are in 2023 and there is a community in UK ਜਿਨ੍ਹਾਂ ਦੇ ਕੋਲ ਹਾਲੇ ਤੱਕ
ਸਿੰਪਲ ਪੰਜਾਬੀ ਕਲਾਸਿਸ ਜਾਂ ਗੱਤਕਾ ਕਲਾਸਿਸ ਵਾਸਤੇ ਜਗ੍ਹਾ ਨਹੀਂ ਹੈਗੀ ਕਮਿੰਗ ਫਰਮ ਬਰਮਿੰਗਮ ਡੂਇੰਗ ਪ੍ਰੋਗਰਾਮਸ ਇਨ ਲੰਡਨ ਇੰਨੀ ਜਗ੍ਹਾ ਅਸੀਂ ਪ੍ਰੋਗਰਾਮ ਕਰਨ ਜਾਂਦੇ ਹਾਂ ਐਂਡ ਇੰਨੇ ਬੜੇ ਬੜੇ ਗੁਰਦੁਆਰਿਆਂ ਦੇ ਵਿੱਚ ਅਸੀਂ ਪ੍ਰੋਗਰਾਮ ਕਰਦੇ ਹਾਂ ਇਟ ਜਸਟ ਬਿਕਮਸ ਅਸੀਂ ਕਈ ਵਾਰੀ ਇਹ ਸਾਰੀ ਚੀਜ਼ਾਂ ਗ੍ਰਾਂਟਿਡ ਲੈਂਦੇ ਹਾਂ ਅਸੀਂ ਸੋਚਦੇ ਨਹੀਂ ਹੈਗੇ ਕਿ ਹੋਰ ਵੀ ਇੱਦਾਂ ਦੀ ਜਗ੍ਹਾ ਹੋਣੀ ਆ ਜਿੱਦਾਂ ਰੈਡਿੰਗ ਆ ਜਿੱਥੇ ਕਿ ਸੰਗਤਾਂ ਦ ਜੋਏ ਵੀ ਗੈਟ ਫਰੋਮ ਗੋਇੰਗ ਗੁਰਦੁਆਰਾ ਐਂਡ ਜਸਟ ਕਿੰਨੀ ਸਾਰੀ ਚੀਜ਼ਾਂ ਅਸੀਂ ਕਰਦੇ ਹਾਂ ਵੀ ਟੇਕ ਇਟ ਸੋ ਮਚ ਗ੍ਰਾਂਟਿਡ ਐਂਡ ਰੈਡਿੰਗ ਦੇ ਵਿੱਚ ਸੰਗਤਾਂ ਉਹ ਸਾਰਾ ਕੁਛ ਨਹੀਂ ਕਰ ਪਾ ਰਹੀਆਂ ਆਈ ਕੁਡਨਟ ਹੈਵ ਇਮੈਜਿਨਡ ਇਟ ਮੈਨੂੰ ਜਦ ਤੱਕ ਇਹ ਨਹੀਂ ਪਤਾ ਲੱਗਿਆ ਕਿ ਇੱਥੇ ਇੱਦਾਂ ਹੋ ਰਿਹਾ ਉਦੋਂ ਤੱਕ ਆਈ ਕੁਡਨਟ ਹੈਵ ਇਮੈਜਿਨ ਕਿ ਸੰਗਤਾਂ ਕਿਤੇ ਹੈ ਜਿਹੜੀ ਵਾਂਝੀਆਂ ਨੇ ਇਹ ਸਭ ਗੱਲਾਂ ਤੋਂ ਆਈ ਵਾਂਟ ਯੂ ਟੂ ਥਿੰਕ ਕਿ ਕਿੰਨਾ ਸਾਰੀ ਚੀਜ਼ਾਂ ਕਿੰਨਾ ਆਨੰਦ ਸਾਨੂੰ ਆਉਂਦਾ ਆ ਜਦੋਂ ਅਸੀਂ ਗੁਰਦੁਆਰੇ ਜਾਂਦੇ ਹਾਂ ਅਤੇ ਕੋਈ UK ਦੇ ਵਿੱਚ ਕਮਿਊਨਿਟੀ ਆ ਜਿਹੜੀ ਵਾਂਝੀ ਰਹਿ ਰਹੀ ਆ ਇੰਨੀ ਸਾਰੀ ਚੀਜ਼ਾਂ ਤੋਂ ਸੋ ਅਸੀਂ ਇੱਦਾਂ ਨਹੀਂ ਹੋਣ ਦੇਣਾ 20th of October is the deadline by which 350,000 pounds ਜਿਹੜੇ ਨੇ ਗੁਰਦੁਆਰੇ ਦੀ ਜਗ੍ਹਾ ਵਾਸਤੇ ਦੇਣੇ ਨੇ ਐਂਡ ਬੈਂਕ ਡੀਟੇਲਸ ਇਹਨਾਂ ਦਾ ਅਕਾਊਂਟ ਨੰਬਰ ਸੋਰਟ ਕੋਡ ਤੁਸੀਂ ਸਕਰੀਨ 'ਤੇ ਕੌਨਸਟੈਂਟਲੀ ਦੇਖ ਸਕਦੇ ਆ ਜਿੰਨੀ ਜ਼ਿਆਦਾ ਡੋਨੇਸ਼ਨ ਤੁਹਾਡੇ ਤੋਂ ਹੋਏ ਸਾਧ ਸੰਗਤ ਜੀ ਜ਼ਰੂਰ ਗੁਰਦੁਆਰੇ ਨੂੰ ਤੁਸੀਂ ਰੈਡਿੰਗ ਗੁਰਦੁਆਰੇ ਨੂੰ ਹੈਲਪ ਕਰਿਓ ਐਂਡ ਕੰਟੈਕਟ ਡੀਟੇਲਸ ਵੀ ਇੱਥੇ ਥੋੜ੍ਹੇ ਮੈਂਸ਼ਨ ਕੀਤੇ ਗਏ ਨੇ ਜੇ ਤੁਹਾਡੇ ਕੋਲ ਕੋਈ ਵੀ ਕੁਐਸਚਨ ਹੈਗਾ ਆ ਤੁਸੀਂ ਆਪ ਡਾਇਰੈਕਟਲੀ ਕੰਟੈਕਟ ਕਰ ਸਕਦੇ ਆ ਗੁਰਦੁਆਰੇ ਨੂੰ ਜਾਂ ਫਿਰ ਆਈ ਹਾਈਲੀ ਰੈਕਮੈਂਡ ਤੁਸੀਂ ਇੱਕ ਸੰਡੇ ਕੱਢੋ ਔਰ ਗੁਰਦੁਆਰੇ ਜ਼ਰੂਰ ਆਵੋ ਇੱਥੇ ਸਾਰੀ ਕਮਿਊਨਿਟੀ ਤੁਹਾਡਾ ਹਰ ਕੁਐਸਚਨ ਦਾ ਰਿਸਪੌਂਸ ਜ਼ਰੂਰ ਦੇਗੀ ਆਓ ਹੁਣ ਉੱਤੇ ਜਾ ਕੇ ਮਹਾਰਾਜ ਦੇ ਦਰਸ਼ਨ ਕਰਦੇ ਹਾਂ ਜੀ ਵਾਹਿਗੁਰੂ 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 ਸਭ ਸਦਕਾ ਵਾਹਿਗੁਰੂ ਤੇਰੀ ਸਭ ਰਚਨਾ ਵਾਹਿਗੁਰੂ ਤੇਰਾ ਸਭ ਸਦਕਾ ਵਾਹਿਗੁਰੂ ਤੇਰੀ ਸਭ ਰਚਨਾ ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ। ਸਾਧ ਸੰਗਤ ਜੀ, ਆਪ ਜਿਸ ਤਰ੍ਹਾਂ ਦੇਖ ਰਹੇ ਹੈਗੇ ਹੋ, ਇਹ ਇਸ ਗੁਰੂ ਘਰ ਦਾ ਮੇਨ ਦੀਵਾਨ ਹਾਲ ਹੈ ਜਿੱਥੇ ਮਹਾਰਾਜ ਜੀ ਦਾ ਸਰੂਪ ਹੈਗਾ, ਮਹਾਰਾਜ ਜੀ ਦੀ ਹਾਜ਼ਰੀ ਹੈਗੀ ਹੈ। ਇਹ ਓਰੀਜਨਲ ਹਾਲ ਜਿਹੜਾ ਅੱਜ ਤੋਂ 40 ਸਾਲ ਪਹਿਲਾਂ ਜਿੱਦਾਂ ਸੀਗਾ ਉਹ ਹਾਲੇ ਤੱਕ ਵੀ ਉਸੇ ਕੰਡੀਸ਼ਨ 'ਚ ਹੀ ਹੈਗਾ। ਇਹਦੇ 'ਚ ਬਹੁਤ ਜ਼ਿਆਦਾ ਅਸੀਂ ਚੇਂਜਸ ਨਹੀਂ ਕਰ ਸਕਦੇ। ਇਹ ਹਲੇ ਆਪਣੇ ਇਹਦੇ ਫੈਸਿਲਿਟੀਜ਼ ਵਗੈਰਾ ਹਲੇ ਵੀ ਕਾਫੀ ਆਊਟਡੇਟਡ ਫੈਸਿਲਿਟੀਜ਼ ਹੈਗੀਆਂ, ਪ੍ਰੋਪਰ ਵੈਂਟੀਲੇਸ਼ਨ ਨਹੀਂ ਹੈਗੀ। ਔਰ ਇਹਦੇ ਹਾਲ ਦੀ ਕੈਪੈਸਿਟੀ ਅੱਜ ਦੇ ਸੰਗਤ ਦੇ ਹਿਸਾਬ ਨਾਲ ਉਹਨੇ ਸੰਗਤ 4 ਗੁਣਾ ਹੋ ਚੁੱਕੀ ਹੈਗੀ ਹੈ। ਜਦੋਂ ਇਹ ਨੋਰਮਲ ਦੀਵਾਨ ਵੇਲੇ ਔਨ ਅ ਸੰਡੇ, ਜਦੋਂ ਦਿਨ ਤਿਉਹਾਰ ਹੁੰਦੇ ਨੇ, ਦੀਵਾਲੀ ਹੁੰਦੀ ਹੈ, ਕੋਈ ਗੁਰਪੁਰਬ ਹੁੰਦੇ ਨੇ, ਇਹ ਉਸ ਤੋਂ ਵੀ ਜ਼ਿਆਦਾ ਪਿੱਛੇ ਸਾਧ ਸੰਗਤ ਤੁਸੀਂ ਦੇਖ ਸਕਦੇ ਹੋ, ਉੱਥੇ ਪੌੜੀਆਂ ਤੱਕ ਵੀ ਸੰਗਤ ਬੈਠੀ ਹੁੰਦੀ ਹੈ। ਸੋ ਇਹ ਕਾਫੀ ਹੁਣੇ ਸਾਡੇ ਨੂੰ ਛੋਟਾ ਪੈ ਰਿਹਾ ਹੈਗਾ। ਔਰ ਇਸ ਕਰਕੇ ਵੀ ਡੈਫੀਨੇਟਲੀ ਡੂ ਨੀਡ ਅ ਬਿਗਰ ਪਲੇਸ ਵੇਅਰ ਵੀ ਕੈਨ ਅਕੋਮੋਡੇਟ। ਔਰ ਈਵਨ ਜਦੋਂ ਵਿਆਹ ਸ਼ਾਦੀਆਂ ਵੀ ਹੁੰਦੇ ਨੇ, ਇਟਸ ਨਾਟ ਸਮਥਿੰਗ ਦੈਟ ਵੀ ਇਟਸ ਵੈਰੀ ਵੈਲਕਮਿੰਗ। ਇਟ ਇਜ਼ ਦ ਸਰਕੂਲੇਸ਼ਨ, ਏਅਰ ਸਰਕੂਲੇਸ਼ਨ ਦੀ ਗੱਲ ਕੀਤੀ ਹੈ, ਬਟ ਈਵਨ ਦ ਫਲੋ ਆਫ ਹਾਊ ਦ ਸੰਗਤ ਕਮਸ ਇਨ ਐਂਡ ਗੋਜ਼ ਬਿਕਮਸ ਕੁਆਇਟ ਰਿਸਟ੍ਰਿਕਟਡ। ਸੋ ਇਹ ਸਭ ਚੀਜ਼ਾਂ ਦੇਖਦੇ ਹੋਏ ਸਾਨੂੰ ਬਹੁਤ ਲੋੜ ਹੈ ਕਿ ਅਸੀਂ ਇੱਕ ਪ੍ਰੋਪਰ ਪਰਪਸ ਬਿਲਡ
ਸਾਡੇ ਕੋਲ ਦੀਵਾਨ ਹਾਲ ਹੋਵੇ, ਨਾ ਕਿ ਦੈਟ ਇਜ਼ ਰੈਟਰੋਫਿਟਡ ਫਰੋਮ ਸਮ ਅਦਰ ਬਿਲਡਿੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਅਸੀਂ ਮੇਨ ਦੀਵਾਨ ਹਾਲ ਤੋਂ ਜਿੱਦਾਂ ਅਸੀਂ ਛੋਟੇ ਦੀਵਾਨ ਹਾਲ 'ਚ ਆ ਰਹੇ ਹਾਂ, ਅਤੇ ਨਾਲ ਹੀ ਸੁਖਾਸਨ ਸਥਾਨ, ਮਹਾਰਾਜ ਜੀ ਦਾ ਸੁਖਾਸਨ ਸਥਾਨ ਇੱਥੇ ਹੈਗਾ, ਔਰ ਇੱਦਾਂ ਅਸੀਂ ਹੁਣੇ ਛੋਟੇ ਦੀਵਾਨ ਹਾਲ 'ਚ ਆਉਂਦੇ ਹੈਗੇ ਹਾਂ। ਸੋ ਇਸ ਛੋਟੇ ਦੀਵਾਨ ਹਾਲ ਵਿੱਚ ਸਾਡੇ ਕੋਈ ਸੈਕਿੰਡ ਪ੍ਰੋਗਰਾਮਸ ਵਗੈਰਾ ਜਦੋਂ ਹੁੰਦੇ ਨੇ, ਮਲਟੀਪਲ ਪ੍ਰੋਗਰਾਮਸ ਜਦੋਂ ਆ ਜਾਂਦੇ ਨੇ, ਸੋ ਇਹ ਅਸੀਂ ਛੋਟਾ ਦੀਵਾਨ ਹਾਲ ਉਸ ਲਈ ਯੂਜ਼ ਕਰਦੇ ਹੈਗੇ ਹਾਂ। ਪਰ ਇਸੀ ਦੀਵਾਨ ਹਾਲ ਵਿੱਚ ਵੀ ਸਾਰੇ ਹੋਰ ਜਿੰਨੇ ਬੱਚਿਆਂ ਦੀ ਐਕਟੀਵਿਟੀਜ਼, ਜਿੱਦਾਂ ਬੱਚਿਆਂ ਦੇ ਕਲਾਸਰੂਮਸ, ਵਾਜਾ ਕਲਾਸ, ਤਬਲਾ ਕਲਾਸ, ਸੰਥਿਆ ਕਲਾਸ, ਇਹ ਸਾਰੇ ਇਸੀ ਹਾਲ ਵਿੱਚ ਹੁੰਦੇ ਨੇ। ਔਰ ਤੁਸੀਂ ਇਹ ਦੇਖੋ, ਇਸ ਹਾਲ ਦੇ ਅੰਦਰ 3 ਲੈਵਲ ਦੇ ਬੱਚੇ, ਜਿਹੜੇ ਬੇਸਿਕ, ਮੀਡੀਅਮ ਔਰ ਐਡਵਾਂਸਡ, ਇੱਕ ਗਰੁੱਪ ਇੱਥੇ ਬੈਠਾ ਹੁੰਦਾ ਬੇਸਿਕ ਬੱਚੇ ਛੋਟੇ ਬੱਚਿਆਂ ਦਾ, ਇੱਕ ਮੀਡੀਅਮ ਗਰੁੱਪ ਇੱਥੇ ਬੈਠਾ ਹੁੰਦਾ, ਇੱਕ ਐਡਵਾਂਸ ਵਾਲਾ ਉੱਥੇ ਬੈਠਾ ਹੁੰਦਾ। ਇਸ ਛੋਟੇ ਜਿਹੇ ਹਾਲ ਵਿੱਚ ਹੀ 3 ਕਲਾਸਿਸ ਚੱਲ ਰਹੀਆਂ ਹੁੰਦੀਆਂ। ਇਹ ਬੱਚੇ ਸਾਡੇ ਆਉਂਦੇ ਨੇ ਆਪਣੇ ਪੜ੍ਹਨ ਵਾਸਤੇ। ਬੇਟਾ ਤੁਸੀਂ ਕੀ ਕਹਿਣਾ ਚਾਹੋਗੇ? Sat Sri Akal everyone. As you can see here in this small space, we do Punjabi classes, Vaja classes, tabla classes and Tolki classes. This small space, it's hard for everyone to do their learning. If we had a bigger space, more people could learn, and then we can learn more, and then we can grow bigger and learn Guru Granth Sahib Ji one day. ਥੈਂਕ ਯੂ। ਸੋ ਔਰ ਜਿਸ ਦਿਨ ਅਗਰ ਸਾਡੇ ਪ੍ਰੋਗਰਾਮ ਇੱਥੇ ਆ ਜਾਣ, ਜੋ ਡੁਪਲੀਕੇਟ ਪ੍ਰੋਗਰਾਮ ਇੱਥੇ ਆ ਜਾਣ, ਤਾਂ ਬੱਚਿਆਂ ਦੀ ਕਲਾਸਿਸ ਕੈਂਸਲ ਵੀ ਕਰਨੀਆਂ ਪੈਂਦੀਆਂ। ਉੱਥੇ ਅਖੰਡ ਪਾਠ ਸਾਹਿਬ ਮੇਨ ਦੀਵਾਲ ਹਾਲ ਵਿੱਚ ਹੁੰਦੇ ਨੇ, ਸੁਖਮਨੀ ਸਾਹਿਬ ਇੱਥੇ ਚੱਲ ਰਿਹਾ ਹੁੰਦਾ, ਸੋ ਬੱਚਿਆਂ ਦੇ ਪ੍ਰੋਗਰਾਮ ਸਾਨੂੰ ਕੈਂਸਲ ਵੀ ਕਰਨੇ ਪੈਂਦੇ ਨੇ। ਸੋ ਸਾਧ ਸੰਗਤ ਜੀ, ਆਪ ਖੁਦ ਹੀ ਦੇਖ ਲਓ ਕਿ ਕਿੰਨੀ ਅਸੀਂ ਲਿਮਿਟੇਸ਼ਨਸ, ਰਿਸਟ੍ਰਿਕਸ਼ਨਸ ਨਾਲ ਅਸੀਂ ਇਸ ਛੋਟੀ ਜਿਹੀ ਜਗ੍ਹਾ 'ਚ ਆਪਰੇਟ ਕਰ ਰਹੇ ਹਾਂ। ਉੱਥੇ ਗਿਆਨੀਆਂ ਦੇ ਕਮਰੇ ਵੀ ਉੱਥੇ ਨੇ, ਉਹ ਜਿਹੜੇ ਕਮਰੇ ਤੁਹਾਨੂੰ ਦਰਵਾਜ਼ੇ ਦਿਖ ਰਹੇ ਨੇ, ਉਹ ਗਿਆਨੀ ਦੇ ਕਮਰੇ ਨੇ। ਸੋ ਇਹ ਸਭ ਲਿਮਿਟੇਸ਼ਨਸ ਦੇ ਮੱਦੇਨਜ਼ਰ ਰੱਖਦੇ ਹੋਏ, ਵੀ ਨੀਡ ਅ ਬਿਲਡਿੰਗ ਵਿਚ ਇਜ਼ purpose built for Gurukar, which has got the right flow for the Sangat, for the Gyanis, with proper rooms for Gyanis, with attached toilets and everything. So this is why ਸਾਧ ਸੰਗਤ ਜੀ, ਆਪ ਦੀ ਬੇਨਤੀ ਹੈਗੀ ਹੈ, ਪਲੀਜ਼ ਸਾਡਾ ਸਾਥ ਦਿਓ। ਅਸੀਂ ਬਹੁਤ ਹੀ ਕਲੋਜ਼ ਹੈਗੇ ਹਾਂ ਟਾਰਗੇਟ ਦੇ। ਡੈਡਲਾਈਨ ਜਿੱਦਾਂ ਤੁਹਾਨੂੰ ਦੱਸੀ ਹੈ, 28 ਅਕਤੂਬਰ ਦੀ ਡੈਡਲਾਈਨ ਹੈਗੀ ਹੈ। 350K ਦਾ ਸ਼ਾਰਟ ਹੈਗਾ। ਪਲੀਜ਼ ਸਾਨੂੰ ਇਹਦੇ 'ਚ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਜੀਆਂ ਨੂੰ। ਮੈਂ ਬੋਲਣਾ ਚਾਹੁੰਦਾ ਵਾਂ, ਆ ਕਲਾਸ ਛੋਟੀ ਜਿਹੀ ਏਜ 'ਚ ਸਾਰਾ ਕੁਝ ਅਸੀਂ ਕਰਦੇ ਹਾਂ, ਅਤੇ 3 ਕਲਾਸਾਂ ਚੱਲਦੀਆਂ ਪੰਜਾਬੀਆਂ ਦੀ, ਅਤੇ ਜ਼ਿਆਦਾ ਜਗ੍ਹਾ ਨਹੀਂ, ਨਾਲੇ ਸਾਡੇ ਕੋਲ ਪਲੇਗਰਾਊਂਡ ਵੀ ਨਹੀਂ, ਉੱਥੇ ਅਸੀਂ ਖੇਲ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਿਸ ਇਜ਼ ਦ ਲੰਗਰ ਹਾਲ ਸਾਧ ਸੰਗਤ ਜੀ, ਕਿ ਸ਼੍ਰੀ ਗੁਰੂ ਸਿੰਘ ਸਭਾ ਰੈਡਿੰਗ, ਜਿੱਥੇ ਕਿ ਨਵੀਂ ਬਿਲਡਿੰਗ ਵਾਸਤੇ ਜਿਹੜੀ ਅਪੀਲ ਚੱਲ ਰਹੀ ਆ। ਪੁਰਾਣੀ ਬਿਲਡਿੰਗ ਹੈ, ਤੁਸੀਂ ਆ ਲੰਗਰ ਹਾਲ ਦੇਖ ਸਕਦੇ ਆ। ਅਸੀਂ ਸਰਪ੍ਰਾਈਜ਼ ਹੋ ਗਏ ਸੀਗੇ, ਬਿਕਾਜ਼ ਦਿਸ ਵੈਰੀ ਲਿਮਿਟਡ ਸਪੇਸ ਇੱਥੇ ਚੇਅਰਾਂ ਦੇ ਵਾਸਤੇ। ਥੱਲੇ ਵੀ ਮੇਰੇ ਨਾਲ ਨੇ ਕਮਲਪ੍ਰੀਤ ਸਿੰਘ ਜੀ ਐਂਡ ਮਨਪ੍ਰੀਤ ਕੌਰ ਜੀ, ਐਂਡ ਦੋਨਾਂ ਨੂੰ ਅਸੀਂ ਗੱਲਬਾਤ ਕਰੂੰਗੇ ਦੈਟ ਭੈਣ ਜੀ, ਫਸਟ ਆਫ ਆਲ, ਜਦੋਂ ਸੰਡੇ ਹੁੰਦਾ ਹੈ ਔਰ ਇਟਸ ਵਿਸਾਖੀ, ਗੁਰਪੁਰਬ, ਜਦੋਂ ਸੈਲੀਬ੍ਰੇਸ਼ਨ ਤੁਸੀਂ ਕਰਦੇ ਆ, ਹਾਊ ਡੂ ਯੂ ਅਕੋਮੋਡੇਟ ਸੰਗਤ? ਕਿੱਥੇ ਤਾਂ ਇਕੱਲੇ ਬਸ 4 ਇਹਨਾਂ ਨੇ ਮੈਟ ਇੱਥੇ ਰੱਖਿਆ, ਐਂਡ ਕਾਫੀ ਲਿਮਿਟਡ ਸਪੇਸ ਆ, ਹੈ ਨਾ? ਹਾਂਜੀ, ਇਹੀ ਗੱਲ ਹੈਗੀ ਹੈ ਕਿ ਬਹੁਤ ਲਿਮਿਟਡ ਹੋ ਜਾਂਦਾ ਹੈ। ਨੋਰਮਲੀ ਇੱਥੇ ਕਿਊ ਹੁੰਦੀ ਹੈ, ਇੱਥੇ ਲੰਗਰ ਲੋਕੀ ਆਪਣੇ ਆਪ ਹੀ ਕਈ ਵਾਰੀ ਸਰਵ ਕਰਦੇ ਹੁੰਦੇ ਆ, ਔਰ ਸਾਨੂੰ ਹੁੰਦਾ ਕਿ ਅਸੀਂ ਖੁਦ ਸਰਵ ਕਰੀਏ ਲੰਗਰ। ਜਿੱਦਾਂ ਨੋਰਮਲੀ ਮਰਿਆਦਾ ਹੈਗੀ ਹੈ ਕਿ ਲੰਗਰ ਬੈਠ ਕੇ ਸਰਵ ਕੀਤਾ ਜਾਵੇ, ਲੇਕਿਨ ਉਹ ਅਸੀਂ ਇੱਥੇ ਨਹੀਂ ਕਰ ਪਾਉਂਦੇ। ਔਰ ਬਹੁਤ ਸਾਰੇ ਲਾਈਕ ਅੱਜ ਕੱਲ੍ਹ ਦੇ ਸਟੂਡੈਂਟਸ ਬਹੁਤ ਸਾਰੇ ਆ ਚੁੱਕੇ ਨੇ, ਅਤੇ there is normally like 500 to 600 people normally sitting here and eating langar, and that gets really difficult. And for health and safety as well, there are like so many people crowded, and you can't cater everyone, na us hisab de naal bhi it gets really difficult, especially on the Vaisakhi or Diwali, and even on normal Sundays it's quite difficult. Absolutely. Paji, as Penji was just saying कि स्टूडेंट्स भी काफ़ी ਹੁਣ ਅੱਜ ਕੱਲ੍ਹ ਆ ਰਹੇ हैं। महाराज कृपा भी always wish कि ज़्यादा तो ज़्यादा संगत ਜਿਹੜੀ ਆ ਗੁਰਦੁਆਰੇ ਨਾਲ ਜੁੜੇ, right? But when you see during Diwali and ਬੰਦੀ ਛੋੜ ਦਿਵਸ ਹੁੰਦਾ, ਵਿਸਾਖੀ, the more people are coming, I can imagine how much
स्ट्रैस ਤੁਹਾਨੂੰ ਹੋ ਜਾਂਦੀ ਹੋਣੀ ਆ ਕਿ ਉੱਤੇ ਜਗ੍ਹਾ ਨਹੀਂ ਹੈ ਯੂ ਨੋ ਇਲ ਗੈਟ ਰੀਲੀ ਕੰਜੈਸਟਡ ਐਂਡ ਆਈ ਵਾਸ ਬੀਇੰਗ ਟੋਲਡ ਕਿ ਪਹਿਲਾਂ ਥੋੜ੍ਹੇ ਇੰਸੀਡੈਂਟ ਹੋਇਆ ਕਿ ਬੱਚੇ ਫੇਂਟ ਵੀ ਹੋ ਜਾਂਦੇ ਆ ਬਿਕਾਜ਼ ਵੈਂਟੀਲੇਸ਼ਨ ਦੀ ਫੈਸਿਲਿਟੀ ਨਹੀਂ ਹੈਗੀ ਅਪਸਟੇਅਰਸ ਸੋ ਦੈਟਸ ਸੈਡ ਕਿ ਜ਼ਿਆਦਾ ਸੰਗਤ ਆਂਦੀ ਦੇਖ ਕੇ ਸਟ੍ਰੈਸ ਹੋਣਾ ਇਟਸ ਰੀਲੀ ਸੈਡ ਐਂਡ ਇਟਸ ਅ ਸ਼ੇਮ ਫॉर ਅਸ ਹੈ ਨਾ ਸੋ ਵਾਟ ਯੂ ਹੈਵ ਟੂ Yeah, of course. I mean, like, so when the facilities are kind of as small as they are here, you know, we do have to take precautions and we do have to plan and make like contingency plans for when there is a larger amount of sangat coming in. It's the same downstairs as it is upstairs. Sometimes the langar hall is packed. There's no space to sit down. There's so if you look at the layout, the queue actually starts from here, so there'll be people queuing in the main hall over there and coming in this way. And it just means that everyone's kind of walking around each other, almost stepping on toes, and things like that. So it would be a great benefit for us if we can have a larger langar hall properly where people can just sit down and eat, not worry about people walking in and out, and where we can do the seva like properly. Oh yeah, and also so the washrooms are located here, so they're right within the langar hall. We don't have the facility to build them somewhere else. So it'd be ideally this would be outside of the langar hall, so somewhere possibly that way near where we take off our shoes and everything like that. So it'd be great to build something like that, and that we have all of that in the new facility, ready made, ready to go. We're just short on money. So ਸੰਗਤ ਆ ਸ਼੍ਰੀ ਗੁਰੂ ਸਿੰਘ ਸਭਾ ਰੈਡਿੰਗ ਦੀ ਜਿਨ੍ਹਾਂ ਦੀ ਮੂੰਹ ਜ਼ੁਬਾਨੀ ਤੁਸੀਂ ਸੁਣਿਆ ਹਾਊ ਡੈਸਪਰੇਟਲੀ ਇਹ ਇੱਕ ਨਵੀਂ ਜਗ੍ਹਾ ਦੇ ਵਾਸਤੇ ਟਰਾਈ ਕਰ ਰਹੇ ਹਨ ਨਾਟ ਫਰੋਮ ਜਸਟ ਲਾਸਟ ਮੰਥ ਨਾਟ ਫਰੋਮ ਲਾਸਟ ਈਅਰ ਕਿੰਨੇ ਸਾਲ ਇਹਨਾਂ ਨੂੰ ਹੋ ਗਏ ਇੱਥੇ ਐਂਡ ਇਹ ਇੱਕ ਨਵੀਂ ਸਪੇਸ ਜਿਨ੍ਹਾਂ ਨੂੰ ਮਿਲੀ ਆ ਲੈਟਸ ਨਾਟ ਫੇਲ ਦੈਮ ਅਗੇਨ ਸਾਧ ਸੰਗਤ ਜੀ ਪਹਿਲਾਂ ਵੀ ਇਹਨਾਂ ਦੇ ਨਾਲ ਹੋ ਚੁੱਕਿਆ ਕਿ ਇੱਕ ਨਵੀਂ ਜਗ੍ਹਾ ਦੀ ਇਹਨਾਂ ਨੇ ਬਿਡਿੰਗ ਕੀਤੀ ਸੀਗੀ ਐਂਡ ਸਮ ਅਦਰ ਪਲੇਸ ਆਫ ਵਰਸ਼ਿਪ ਜਿਹੜੀ ਆ ਉਹ ਉਹਨਾਂ ਨੇ ਉਹ ਜਗ੍ਹਾ ਪਹਿਲਾਂ ਉੱਥੇ ਪੈਸੇ ਪਾਤੇ ਐਂਡ ਉਹ ਜਗ੍ਹਾ ਉਹਨਾਂ ਦੀ ਹੋ ਗਈ ਐਂਡ for this to happen to them again would be a shame for us as a community. ਸਾਰਾ ਇਹਨਾਂ ਨੇ ਤੁਹਾਨੂੰ ਦੱਸਿਆ ਆ ਕਿ ਕਿੰਨੀ ਅਮਾਊਂਟ ਇਹਨਾਂ ਨੂੰ ਚਾਹੀਦੀ ਹੈ 350,000 pounds by 20th of October 20 ਅਕਤੂਬਰ ਤੱਕ ਇਹਨਾਂ ਨੂੰ 350,000 pounds ਦੀ ਜਿਹੜੀ ਆ ਲੋੜ ਆ ਅਸੀਂ ਇੱਥੇ ਬੋਰਡ ਵੀ ਦੇਖ ਰਹੇ ਸੀਗੇ ਜਿੱਥੇ ਕਿ ਸਾਰੀ ਇਹਨਾਂ ਨੇ ਆਪਣੀ ਪਲੈਨਿੰਗ ਲੇਆਊਟ ਦਾ ਸਾਰੇ ਪੇਪਰ ਦ ਡੋਨੇਸ਼ਨਸ ਕਿਹਨਾਂ ਨੇ ਕਿੰਨੀ ਡੋਨੇਸ਼ਨ ਪਾਈ ਆ ਕਿੰਨੀ ਹੁਣ ਜ਼ਿਆਦਾ ਲੋੜ ਆ ਐਵਰੀਥਿੰਗ ਸਾਰੇ ਡਾਕੂਮੈਂਟਸ ਇਹਨਾਂ ਨੇ ਉੱਥੇ ਪੇਸਟ ਕੀਤੇ ਆ ਦ ਸਕਰੀਨ 'ਤੇ ਤੁਸੀਂ ਦੇਖ ਸਕਦੇ ਸੀਗੇ ਕਿ ਇੱਕ ਡਾਕੂਮੈਂਟਰੀ ਜਿਹੜੀ ਆ ਉਹ ਪਲੇ ਹੋ ਰਹੀ ਸੀਗੀ ਸ਼ੋਇੰਗ ਦੀ ਏਰੀਅਲ ਵਿਊ ਆਫ ਦ ਨਿਊ ਸਪੇਸ ਸਾਰਿਆਂ ਨੂੰ ਨਵੀਂ ਜਗ੍ਹਾ ਦੇ ਐਡਰੈਸ ਵੀ ਇਹਨਾਂ ਨੇ ਦਿੱਤਾ ਹੈ ਕਿ ਸੰਗਤਾਂ ਆਪ ਜਾ ਕੇ ਦੇਖ ਸਕਣ ਕਿ ਕਿੱਥੇ ਕਮੇਟੀ ਜਿਹੜੀ ਆ ਉਹਨਾਂ ਨੇ ਨਵੀਂ ਸਪੇਸ ਜਿਹੜੀ ਆ ਦੇਖੀ ਆ ਐਂਡ ਉੱਤੇ ਜਦੋਂ ਮੈਂ ਉਹ ਹਾਲ ਦੇਖ ਰਹੀ ਸੀਗੀ ਜਿੱਥੇ ਕਿ ਪੰਜਾਬੀ ਕਲਾਸਿਸ ਐਂਡ ਐਵਰੀਥਿੰਗ ਹੋ ਰਹੀਆਂ ਨੇ all the groups ਛੋਟੇ ਬੱਚੇ ਵੱਡੇ ਬੱਚੇ ਦਾ ਡਿਫਰੈਂਟ ਲੈਵਲਸ ਜਿਹੜੇ ਪੰਜਾਬੀ ਕਲਾਸਿਸ ਲੈ ਰਹੇ ਨੇ ਸਾਰੇ ਇਕੱਠੇ ਇੱਕੋ ਜਗ੍ਹਾ ਬਹਿ ਕੇ ਉਹ ਪੜ੍ਹਾਈ ਕਰਦੇ ਆ ਹਾਊ you know uncomfortable that is ਕਿ ਬੱਚੇ ਇੰਨੇ ਅਨਕੰਫਰਟੇਬਲ ਹੋ ਕੇ ਆਪਣੀ ਕਲਾਸਿਸ ਜਿਹੜੀ ਆ ਕਰ ਰਹੇ ਆ ਸੋ ਕਮਿਊਨਿਟੀ ਜਿਹੜੀ ਆ ਇੱਥੇ ਉਹ ਆਪਣੀ ਪੂਰੀ ਕੋਸ਼ਿਸ਼ ਕਰ ਰਿਹਾ ਕਿ ਜਿੰਨੀ ਲਿਮਿਟਿਡ ਸਪੇਸ ਆ ਉਹਦੇ ਵਿੱਚ ਜੋ ਵੀ ਇਹ ਕਰ ਸਕਦੇ ਨੇ ਕਰ ਰਹੇ ਨੇ ਬਟ ਆਉਣ ਵਾਲੇ ਟਾਈਮ ਦੇ ਵਿੱਚ ਕਮਿਊਨਿਟੀ ਗਰੋ ਕਰ ਰਹੀ ਆ ਇੱਥੇ ਹੋਰ ਵੀ ਨਿਆਣੇ ਜਿਹੜੇ ਨੇ ਉਹ ਪਰਿਵਾਰ ਜਿਹੜੇ ਨੇ ਜੁੜਦੇ ਜਾ ਰਹੇ ਨੇ ਰੈਡਿੰਗ ਵਿੱਚ ਅਤੇ ਇਹ ਛੋਟੀ ਸਪੇਸ ਜਿਹੜੀ ਆ ਉਹ ਸੰਗਤਾਂ ਵਾਸਤੇ ਹੁਣ ਹੋਰ ਜਿਹੜੀ ਆ ਇਹਨਾਂ ਨੂੰ ਲਿਮਿਟ ਕਰ ਰਹੀ ਆ ਇੱਥੇ ਸਾਰੇ ਜਿਹੜੇ ਵੀ ਫੰਕਸ਼ਨਸ ਇੱਥੇ ਹੁੰਦੇ ਨੇ ਜੋ ਵੀ ਇਹਨਾਂ ਐਕਟੀਵਿਟੀਜ਼ ਕਰਨਾ ਚਾਹੁੰਦੇ ਆ together all of us can help the sangat of reading ਕਿ ਇਹਨਾਂ ਨੇ ਜਿਹੜੀ ਨਵੀਂ ਸਪੇਸ ਦੇਖੀ ਆ it's much more spacious ਉੱਥੇ ਕਾਫੀ ਜਿਹੜੀ ਆ ਤੁਸੀਂ ਦੇਖ ਸਕਦੇ ਸੀ ਐਜ਼ ਦ ਲੇਆਊਟ ਦੇ ਵਿੱਚ ਜਿੱਦਾਂ ਸੀਗਾ ਫੰਕਸ਼ਨਸ ਵੀ ਉੱਥੇ ਹੋ ਸਕਦੇ ਆ ਡਿਫਰੈਂਟ ਕਲਾਸਿਸ ਵਾਸਤੇ ਸੈਪਰੇਟ ਸਪੇਸ ਹੋਏਗੀ ਐਂਡ ਲੰਗਰ ਹਾਲ ਵੀ ਵਿਦਆਊਟ ਐਨੀ ਰਿਸਕ ਆਫ ਹੈਲਥ ਐਂਡ ਸੇਫਟੀ ਦੀ ਕੋਈ ਵੀ ਰਿਸਕ ਤੋਂ ਬਣਾ ਉੱਥੇ ਲੰਗਰ ਹਾਲ ਵੀ ਪ੍ਰੋਪਰ ਹੋ ਸਕਦਾ ਆ ਐਂਡ ਮੋਸਟ ਇੰਪੋਰਟੈਂਟਲੀ ਪਾਰਕਿੰਗ ਸਪੇਸਿਸ ਕਿ ਜਿੱਥੇ ਪਿੱਛੇ ਚਰਚ ਆ ਉੱਥੇ ਹੀ ਇੱਥੇ ਮਸਜਿਦ ਆ ਐਂਡ ਉੱਥੇ ਹੀ ਗੁਰਦੁਆਰਾ ਐਂਡ ਸੰਡੇ ਨੂੰ ਕੋਈ ਵੀ ਸਪੇਸ ਨਹੀਂ ਹੁੰਦੀ ਯੂ ਨੋ ਅਸੀਂ ਚਾਹੁੰਦੇ ਨਹੀਂ ਕਿ ਸੰਗਤਾਂ ਦੇ ਵਿੱਚ ਮਾੜੀ ਜਿਹੀ ਵੀ ਇੱਦਾਂ ਦੀ ਫੀਲਿੰਗ ਆਏ ਕਿ ਸੰਡੇ ਆ
ਗੁਰਦੁਆਰੇ ਜਗ੍ਹਾ ਤਾਂ ਹੋਣੀ ਨਹੀਂ, ਕਾਰ ਪਾਰਕ ਵਾਸਤੇ ਅਸੀਂ ਜਾਣਾ ਨਹੀਂ ਹੈਗਾ ਹੈ ਨਾ। ਸੰਗਤ ਦੇ ਵਿੱਚ ਕਦੇ ਵੀ ਮਹਾਰਾਜ ਕਿਰਪਾ ਇੱਦਾਂ ਦੀ ਕੋਈ ਗੱਲ ਉਹਨਾਂ ਦੀ ਹੋਣੀ ਨਹੀਂ ਚਾਹੀਦੀ। ਸੋ ਨਵੀਂ ਸਪੇਸ ਜਿਹੜੀ ਆ ਉੱਥੇ ਕਾਰ ਪਾਰਕਿੰਗ ਵਾਸਤੇ ਕਾਫੀ ਸਪੇਸ ਹੈ। ਐਂਡ ਐਕਸੈਸਿਬਿਲਿਟੀ, ਇਟਸ ਸੋ ਕਲੋਜ਼ ਟੂ ਦ ਟ੍ਰੇਨ ਸਟੇਸ਼ਨ ਐਂਡ ਦ ਬੱਸ ਸਟਾਪ ਇਜ਼ ਰਾਈਟ ਆਊਟਸਾਈਡ। ਐਕਸੈਸਿਬਿਲਿਟੀ ਇੰਨੀ ਅੱਛੀ ਆ ਉੱਥੇ, ਰਾਈਟ। ਤਾਂ ਸਾਰੀ ਇਨਫੋਰਮੇਸ਼ਨ ਜਿਹੜੀ ਆ ਤੁਹਾਨੂੰ ਥੱਲੇ ਜਿਹੜੇ ਕੰਟੈਕਟ ਨੰਬਰਸ ਨੇ ਉਹਨਾਂ ਤੋਂ ਵੀ ਮਿਲ ਸਕਦੀ ਆ। ਐਂਡ ਬੈਂਕ ਡੀਟੇਲਸ ਐਜ਼ ਵੀ ਹੈਵ ਮੈਂਸ਼ਨਡ, ਅਕਾਊਂਟ ਨੰਬਰ ਐਂਡ ਸੋਰਟ ਕੋਡ ਗੁਰਦੁਆਰੇ ਦਾ ਥੱਲੇ ਲਿਖਿਆ ਹੋਇਆ ਆ। ਸਾਧ ਸੰਗਤ ਜੀ ਤੁਹਾਨੂੰ ਬੇਨਤੀ ਆ ਕਿ ਇਹ ਜਿਹੜਾ ਸ਼ਾਰਟਫਾਲ ਆ 350,000 ਪਾਉਂਡਸ, ਜਿਹੜਾ ਕਿ 20 ਅਕਤੂਬਰ ਤੱਕ 20 ਅਕਤੂਬਰ ਤੱਕ ਸ਼੍ਰੀ ਗੁਰੂ ਸਿੰਘ ਸਭਾ ਰੈਡਿੰਗ ਨੂੰ ਚਾਹੀਦਾ ਆ। ਇਹਨੂੰ ਅਸੀਂ ਛੇਤੀ ਤੋਂ ਛੇਤੀ ਇਸ ਗੈਪ ਨੂੰ ਅਸੀਂ ਕਲੋਜ਼ ਕਰੀਏ। ਜਿੰਨੀ ਜ਼ਿਆਦਾ ਸੇਵਾ ਤੁਸੀਂ ਦੇ ਸਕਦੇ ਆ ਜ਼ਰੂਰ ਤੁਸੀਂ ਹੈਲਪ ਕਰਿਓ ਸਾਧ ਸੰਗਤ ਜੀ। ਸਿੱਖ ਚੈਨਲ ਵੱਲੋਂ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਕਿਰਪਾ ਅਗਲੇ ਸਾਲ ਅਸੀਂ ਮਹਾਰਾਜ ਦਾ ਗੁਰਪੁਰਬ ਰੈਡਿੰਗ ਤੋਂ ਨਵੀਂ ਬਿਲਡਿੰਗ ਤੋਂ ਅਸੀਂ ਕਵਰ ਕਰਨ ਆਈਏ। ਸਾਰੇ ਇਕੱਠੇ ਮਿਲ ਕੇ ਅਸੀਂ ਰੈਡਿੰਗ ਆਵਾਂਗੇ ਨਵੀਂ ਬਿਲਡਿੰਗ ਦੇ ਵਿੱਚ, ਮਹਾਰਾਜ ਦੀ ਪ੍ਰਕਾਸ਼ ਅਸੀਂ ਜਿਹੜਾ ਆ ਮਨਾਵਾਂਗੇ। ਅਤੇ ਪੂਰੀ ਸਿੱਖ ਚੈਨਲ ਦੀ ਟੀਮ, ਮੁੱਖ ਸੇਵਾਦਾਰ ਸਰਬਜੋਤ ਸਿੰਘ ਜੋਹਲ ਦੇ ਹੇਠਾਂ ਅਸੀਂ ਸਾਰੀ ਟੀਮ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਸ਼੍ਰੀ ਗੁਰੂ ਸਿੰਘ ਸਭਾ ਰੈਡਿੰਗ ਦੀ ਸੰਗਤ ਨੂੰ ਆਪਣੀ ਮਨ ਚਾਹੀ ਜਿਹੜੀ ਜਗ੍ਹਾ ਆ ਉਹ ਛੇਤੀ ਤੋਂ ਛੇਤੀ ਮਿਲ ਜਾਏ। ਅਤੇ ਇਹਦੇ ਵਿੱਚ ਜਿੰਨੀ ਵੀ ਸੰਗਤਾਂ ਘਰ ਬਹਿ ਕੇ ਪ੍ਰੋਗਰਾਮ ਦੇਖ ਰਹੀਆਂ ਨੇ ਤੁਸੀਂ ਆਪਣਾ ਹਿੱਸਾ ਜ਼ਰੂਰ ਪਾਇਓ ਜੀ। ਇੰਨਾ ਹੀ ਕਹਿੰਦੇ ਹੋਏ ਤੁਹਾਨੂੰ ਸਿੱਖ ਚੈਨਲ ਵੱਲੋਂ ਰੈਡਿੰਗ ਤੋਂ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਤੁਸੀਂ ਦੇਖ ਸਕਦੇ ਆ ਕਿ ਬੱਸ ਸਟਾਪ ਮੇਰੇ ਪਿੱਛੇ ਹੈਗਾ ਆ। ਇੱਥੋਂ ਬੱਸ 'ਤੇ ਉਤਰ ਕੇ ਹਾਰਡਲੀ ਅ ਫਿਊ ਸਟੈਪਸ ਤੁਸੀਂ ਬੱਸ ਸਟਾਪ ਦੇਖੋ ਕਿੰਨਾ ਨੇੜੇ ਆ। ਐਂਡ ਹੇਅਰ ਵੀ ਹੈਵ ਅਰਾਈਵਡ ਐਟ ਦ ਨਿਊ ਲੋਕੇਸ਼ਨ ਜਿਹੜੀ ਕਿ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰੇ ਦੀ ਕਮੇਟੀ ਨੇ ਦੇਖੀ ਹੈਗੀ ਆ ਫੋਰ ਦ ਗੁਰਦੁਆਰਾ ਸਾਈਟ। ਐਂਡ ਕੱਲੇ ਫਿਊ ਸਟੈਪਸ ਚੱਲ ਕੇ ਤੁਸੀਂ ਨਵੀਂ ਸਾਈਟ 'ਤੇ ਪਹੁੰਚ ਸਕਦੇ ਆ। ਪਿੱਛੇ ਐਟ ਲੀਸਟ ਮਿਨੀਮਮ 75 ਕਾਰਸ ਵਾਸਤੇ ਪਾਰਕਿੰਗ ਸਪੇਸਿਸ ਅਵੇਲੇਬਲ ਨੇ। ਐਂਡ ਹੋਰ ਵੀ ਗੱਡੀਆਂ ਉੱਥੇ ਆ ਸਕਦੀ ਆ, ਸਕੋਪ ਹੈਗਾ ਆ। ਐਂਡ ਇਨ ਐਕਸੈਸਿਬਲ ਸਪੋਟ 'ਤੇ ਗੁਰਦੁਆਰੇ ਦੀ ਨਵੀਂ ਸਪੇਸ ਜਿਹੜੀ ਆ ਇਹਨਾਂ ਨੇ ਲੱਭੀ ਆ। ਆਮ ਟੋਲਡ ਕਿ ਇੱਥੇ ਥੋੜ੍ਹੀ ਦੂਰ ਟ੍ਰੇਨ ਸਟੇਸ਼ਨ ਵੀ ਹੈਗਾ ਆ, ਸੋ ਕਾਫੀ ਐਕਸੈਸਿਬਲ ਹੈਗਾ। ਇਹ ਸਪੋਟ ਪਾਉਣ ਵਾਸਤੇ ਇਹਨਾਂ ਨੇ ਕਾਫੀ ਜਿਹੜੀ ਆ ਮਿਹਨਤ ਵੀ ਕੀਤੀ ਆ। ਐਂਡ ਐਜ਼ ਵੀ ਹੈਵ ਮੈਂਸ਼ਨ ਬਿਫੋਰ ਕਿ 2-3 ਵਾਰੀ ਇਹਨਾਂ ਦੇ ਨਾਲ ਇੱਦਾਂ ਹੋ ਚੁੱਕਿਆ ਦੈਟ ਆਲਮੋਸਟ ਡੀਲ ਜਿਹੜੀ ਆ ਹੋਣ ਲੱਗੀ ਸੀਗੀ। ਐਂਡ ਬਸ ਪੈਸਿਆਂ ਕਰਕੇ ਜਿਹੜੀ ਆ ਉਹਨਾਂ ਦੇ ਹੱਥੋਂ ਉਹ ਕਈ ਪਹਿਲਾਂ ਵੀ ਜਿਹੜੀ ਆ ਸਾਈਟਸ ਹੱਥੋਂ ਜਾ ਚੁੱਕੀ ਆ। ਭਾਜੀ ਵੈਰੀ ਕੁਇਕਲੀ ਯੂ ਕੈਨ ਟਾਕ ਅਬਾਊਟ ਦੀ ਏਰੀਆ and other things ke facility andar kidan di ho sakdi hai, how many rooms are already available, what's your plan in regards to the renovation of the space? Hanji, thank you Beji. Location waste you've seen already, bus stops are here, so just on this side going towards that side is the M3 motorway, so can connect all the towns from the N3. On the opposite side just over here on the right hand side 2 minutes walk is the M4 going to Slough, London, A329 to Bracknell. So location wise you're not going to find a better space than this for Sangat. Like we've seen in our other Gurdwara, we've got no parking. If there's parking there is a 2-hour restriction, so 2 ਘੰਟੇ ਦੇ ਵਿੱਚ everyone's trying to get up, I can't attend classes properly and go. So here what we've got is a 20,000 square foot building. It's an office building, so it's already up to a certain level of compliance. Inside ਅਸੀਂ ਪੂਰਾ refurbishment ਕਰਨਾ and we're going to make it functional, where we can have classrooms, where we can have gatka classes, where we can have a multifunction area, where we can have 2 darbars, we can have a library, we can have also a gym accommodated there. We're trying to bring our youth back to the Gurdwara.
So we've got the facilities for our Buzurg, our Bibi and our Baba to come to the Gurdwara. We want to make the facilities for young families to come, to do the toddler mornings, to do creche for the young children here. Why pay outside to nursery such high fees? Our Gurdwara can be there, we can learn Punjabi, Matta Tek, and the kids and the young mothers and young families can get to know each other. Reading the Vich, if I say, especially in this area, there's a lot of new families have moved in. Reading the Vich, we've got a lot of great schools, we've got a lot of great employment opportunities, even Sangat from Slough and surrounding areas move into Reading, but they don't come to the Gurdwara because they don't want to get caught up in the traffic jams. So this is an absolute perfect location for our Sangat. So please, we encourage all the Sikh community across the UK, look at the details below. 350,000 is a shortfall. We've got till the 20th of October to raise the money, and we can transform this whole community in Reading and across the Thames Valley. Waheguru Ji Ka Khalsa, Waheguru Ji Ki Fateh.